इना प्योर शिलाजीत आ लंगूर चट चट के शिलाजीत पैदा करता वो असली शिलाजीत होंगी है इनू हर कोई कढ़ नहीं सकता पूरे हिंदुस्तान च पांच सत्त वैद ने जिहड़े इनू बनाउंदे आ जिन्हों गोडियां का दर्द है मोढ़ियां का दर्द है नशियां करके शरीर खराब होया पिया जां जिन्हां दा टेस्टोस्टेरोन लैवल घट जाता उन्हां सारयां लई इह बहुत फायदेमंद आ जिहड़े भैण भरा साढ़े दारू पींदे आ नशे करदे आ अगर सवेरे सवेरे एक गिलास किक्कर दे तुक्कियां दा चूरन जिहड़ा बनिया होवे उह खा लैण किते शरीर लोहे वर्गा हो जाता जिहड़ा घट पढ़े तब लिखे तबके च इह वी गल जिहड़ी प्रचलित है कि गोडियां दी ग्रीस मुक गई ग्रीस हुंदी की है बहुत पब्लिसिटी हो गई भी माड़ा जिहा चार जने बैठे आ जे किसे ने एक ने माड़ा जिहा उठण लगे हाए बूह करती दूजा नाल ही कहिंदा तेरी तो गोडियां दी ग्रीस मुक्की पई एवें माड़ा जिहा कोई शाम नूं थक्किआ नूं होरे कोई कहिंदा पैग ला लिया कर क्यों मरिया जा फिरदा क्यों पता भी पैग लाउण नाल बंदा एक्टिव हो जांदा पर ऐ नहीं पता भी जे किते एक तो दूजा लग गया दूजे तो तीजा लग गया तां गधा भी हो जांदा बंदा औरतों को मेनोपॉज हो रही है अद्धिया बेचारियों को ऐ नहीं पता लगता कि मेरे गोडे क्यों दुखी जाते हैं मेरे इतने दर्द क्यों होने लग गए मैं हर वक्त गर्म क्यों मैं गर्मी क्यों लगी जाती है कई बुढ़िया तो कहते कुछ करता किसी ने कोई तो भूत आ गया उन्होंने बाबे के लिए फिरी जाते हैं एक पंडित जी खड़े सूरज में जल दे रहे थे उधरों बाबे नानक ने आगे पौड़ियों से सट्टन लग गए पंडित कहता तू पौड़ियों से क्यों सुटदा कहता मेरे घर पौधे लगे उन्होंने दे रहे हैं पानी कहता इतों पानी पौद्या तक किमें चले जाओ 2 किलोमीटर वो कहता जब तेरा पानी सूरज को इन कुहते जा सकता मेरा नहीं जा सकता कितने असं पहला खाते से मक्की की रोटी नाल पीते थी लस्सी हूँ कोल्ड ड्रिंक पी के जी माड़ी मोटी अंदर अग्नि पैदा होंगी है हजम करने वास्ते उसे ठंडा ठंडा कोल्ड ड्रिंक पाते हैं उत्ती धुआं निकल जाता फिर कहते हैं डॉक्टर साहब एसिडिटी हो गई हल्दी लेना शुरू कर देन किचन के जी पई आ थोड़ा जहा अदरक पा सकते हो तो नाल ही उस देसी घी पाना अद्धा पाना चमचा आराम नाल पी के सौ जाओ सवेर तक शरीर ऐ हो जाता जिवें अंदरों कोई भूत निकल गया होंगे काला गूंद कैप्सूल इसका जिहड़ा सब तो बड़ा फायदा होने वाला कि बंदा 15-20 दिन चैन की नींद सौंदा कोई दर्द नहीं हाए हाए खत्म हो जाती है जिहड़ा बाहां फड़ फड़ के डंडा चक चक के तुरदा वो ठीक हो जाता है यंग बच्चों नूं कहने आ जिन्हां ने BAMS की आ पूरी शिद्दत दे नाल लग जाओ आयुर्वेद नूं लग जाओ चंगी तरह जे तुहाडी शिलाजीत ही तुसीं दे गए ना दुनिया नूं तां वी आयुर्वेद जिंदा रहूगा दोस्तों तुसी रोजाना स्पोक्समैन देख रहे हो तो मैं शैशव नागरा तुहाडे सारयां दा स्वागत करदा अज जो शख्सियत मेरे नाल ने साडी सारी ऑडियंस उहनां नूं बाखूबी जानदी है किसे जान पहचान दे मुहताज नहीं वरदान आयुर्वेदिक दे MD सुभाष गोयल जी सब तो पहले तुहाडा स्वागत है जी नागरा जी तुहाडा भी बहुत बहुत स्वागत है और स्पोक्समैन TV देख रहे जिन्ने भी दर्शक ने मेरे बहुत ही अजीज ने और सारयां नूं मेरे वल्लों बहुत ही सत्कार भरी प्यार भरी सति श्री अकाल जी सति श्री अकाल डॉक्टर साहब सानू ना रिक्वेस्टा आ रही नेगियां कई तरीके दे नाल आपां होर नशियां नूं लैके या होर समस्यावां नूं लैके शुगर नूं लैके या होर जिहड़ियां बीमारियां ने उहनां नूं लैके आपां पहला कई बार इंटरव्यू कर चुके हां पर साडे दर्शकां दी सानू रिक्वेस्ट आ रही सी आम तौर ते जे सुनन दे विच आंदा जदों उम्र हो जांदी है कि 40-45 साल तो बाद जिहड़े साडे भी घरे माता पिता ने वह भी ये गल कहन लग जांदे ने कि जोड़ां दा दर्द होण लग गया एक ये भी जिहड़ा घट पढ़े लिखे तबके च ये भी गल जिहड़ी प्रचलित है कि गोडियां दी ग्रीस मुक गई सो इस चीज़ से मैं जानना चाहता कि ये ग्रीस है की है इहदा इलाज की है किस तरीके दे नाल इस चीज़ तो बचा जा सकता है कि इहदा कोई इलाज है जिहड़ा गोड्यां दा प्रॉब्लम है ना पहले तो ये दसो बाकी गल्लां बाद च कि ग्रीस हुंदी की है बिल्कुल तुहाडी गल रखण वाली है कि ग्रीस की हुंदी है ये जिहड़ा वर्ड आया ना ये जिन्ने भी कह लो कोई भी इंसान है जदों तक असीं उहनां दे वर्गे हो के नहीं गल करदे तां उहनूं लगदा वी ये पता नहीं की कही जाता मतलब डॉक्टर वालों पेशेंट नूं आसान भाषा समझाया समझाने की कोशिश की गई वह होया कि वह लोगों के डायलॉग बन गया उन्हें तो एक दो नूं समझाया वो अगे जाके यह डायलॉग बन गया जिवें लोगों माउथ पबलिसिटी होगी भी माड़ा जहा चार जने बैठे आ जे किसी ने एक ने माड़ा जहा उठन लगे हाए बूह करती दूजा नाल ही कहिंदा तेरी तो गोडियां की ग्रीस मुक्की पई एक मतलब तकिया जहा हो गया जिहड़ा कि बहुत घातक है गलत है जिवें हुण मतलब एवें माड़ा जिहा कोई शाम नूं थक्किआ नूं होरे कोई कहिंदा पैग ला लिया कर क्यों मरिया जा फिरदा क्यों पता भी पैग लाउण नाल बंदा एक्टिव हो जाता पर ऐ नहीं पता भी जे किते एक तो दूजा लग गया दूजे तो तीजा लग गया तां गधा भी हो जाता बंदा इंसान दी जून चों बाहर हो जाता तां इह जिहड़े लोग पींदे आ उहनां नूं पता भी इह किन्नी माड़ी चीज़ आ पर उह फिर भी पींदे आ इसे तरह इह ग्रीस वाला काम आ गया गोडियां च ग्रीस मुक गई जी उह मतलब फिर दवाई वल नहीं जाणा
ਫਿਰ ਅਸੀਂ ਵੈਦ ਵੱਲ ਨਹੀਂ ਜਾਣਾ, ਅਸੀਂ ਉਹਦਾ ਕੋਈ ਤਰੀਕਾ ਨਹੀਂ ਲੱਭਣਾ ਕਿਵੇਂ ਠੀਕ ਹੋਊਗੀ, ਅਸੀਂ ਬਸ ਗੋਡੇ ਬਦਲਣ ਨੂੰ। ਡਾਕਟਰ ਨੇ ਕਿਹੜਾ ਗੋਡੇ ਬਦਲਣਾ, ਕਿੰਨਾ ਖਰਚਾ, ਇੰਨਾ ਖਰਚਾ, ਉਹ ਫਿਰ ਮਤਲਬ ਪਰਿਵਾਰ ਦੇ ਵਿੱਚ ਇੱਕ ਬਹੁਤ ਬੜਾ ਯੁੱਧ ਛਿੜ ਜਾਂਦਾ। ਬਿਲਕੁਲ, ਬਜ਼ੁਰਗ ਕਹਿੰਦਾ ਮੈਂ ਕਰਾਉਣੇ ਨਹੀਂ, ਅੱਧਾ ਕੁ ਤਾਂ ਉਹ ਡਰਦਾ ਹੁੰਦਾ ਮੈਂ ਨਹੀਂ ਕਰਾਉਣੇ, ਅੱਧਾ ਕੋਈ ਬਹਾਨਾ ਲਾਉਂਦਾ ਹੁੰਦਾ ਪੁੱਤ ਤੂੰ ਇੰਨਾ ਔਖਾ ਪੈਸੇ ਕਮਾਉਣਾ ਕਿੱਥੋਂ ਖਰਚ ਕਰੇਗਾ ਮੇਰੇ ਬੁੜੇ 'ਤੇ, ਉਹ ਐਂ ਵੀ ਕਹਿੰਦਾ। ਅਤੇ ਉਹ ਮੁੰਡੇ ਨੂੰ ਐਂ ਹੁੰਦਾ ਵੀ ਜੇ ਮੈਂ ਬਾਪੂ ਦੇ ਨਾਂ ਗੋਡੇ ਚੇਂਜ ਕਰਾਏ, ਰਿਸ਼ਤੇਦਾਰ ਕੀ ਕਹਿਣਗੇ, ਦਿਮਾਗ 'ਚ ਵੀ ਰਹਿ ਜੂ, ਰਿਸ਼ਤੇਦਾਰ ਕੀ ਕਹਿਣਗੇ, ਗੁਆਂਢੀ ਕੀ ਕਹਿਣਗੇ ਵੀ ਮੁੰਡਾ ਚੰਗਾ ਭਲਾ ਆਪ ਘੋੜੇ ਵਾਂਗੂ ਤੁਰਿਆ ਫਿਰਦਾ, ਬਾਪ ਦੇ ਮਾੜੇ ਜਿਹੇ ਆਪਰੇਸ਼ਨ ਨਹੀਂ ਕਰਾ ਪਾਇਆ। ਇਸ ਚੱਕਰ 'ਚ ਉਹ ਫਾਇਦਾ ਚੱਕਦੇ ਨੇ ਇੰਸਟੀਚਿਊਟ ਜਿਹੜੇ ਅੱਜ ਹਰ ਬੰਦੇ ਦੇ ਗੋਡੇ ਵੱਢ ਕੇ ਰੱਖ ਦਿੰਦੇ ਆ। ਪਰ ਇਹ ਚੀਜ਼ ਜ਼ਰੂਰ ਹੈ ਕਿ ਜਦੋਂ ਤੱਕ ਕਿਸੇ ਚੀਜ਼ ਦੀ ਡਿਮਾਂਡ ਨਹੀਂ ਹੁੰਦੀ ਉਦੋਂ ਤੱਕ ਉਹਦੀ ਸਪਲਾਈ ਨਹੀਂ ਹੁੰਦੀ, ਇਹ ਗੱਲ ਕਨਫਰਮ ਆ। ਜੇ ਅਸੀਂ ਅੱਜ ਕਹਿੰਦੇ ਹਾਂ ਵੀ ਨਸ਼ਿਆਂ ਦੇ ਖਿਲਾਫ਼ ਬੋਲੋ, ਜੇ ਡਿਮਾਂਡ ਆ ਤਾਂ ਸਪਲਾਈ ਆ, ਜੇ ਅਸੀਂ ਕਹਿੰਦੇ ਸ਼ਰਾਬ ਦੇ ਠੇਕੇ ਬੰਦ ਕਰੋ, ਡਿਮਾਂਡ ਹੈ ਬਈ ਤਾਂ ਸਪਲਾਈ ਆ। ਤਾਂ ਇਸ ਕਰਕੇ ਪਹਿਲਾਂ ਸਾਨੂੰ ਡਿਮਾਂਡ ਬੰਦ ਕਰਨੀ, ਅਸੀਂ ਆਪਦੇ ਆਪ ਨੂੰ ਬਰਦਾਸ਼ਤ ਕਰਾਂਗੇ। ਜੇ ਮੈਂ ਤੁਹਾਨੂੰ ਕਹਾਂ ਕਿ ਗੋਡਿਆਂ ਦੀ ਜੇ ਗਰੀਸ ਮੁੱਕ ਗਈ, ਔਰ ਗਰੀਸ ਵਾਸਤੇ ਰੱਬ ਨੇ ਅੱਜ ਤੋਂ ਕਿੰਨੇ ਸਾਲ ਪਹਿਲਾਂ ਕਿੱਡਾ ਵਧੀਆ ਕੰਮ ਕੀਤਾ, ਮਤਲਬ ਜਦੋਂ ਸ੍ਰਿਸ਼ਟੀ ਰਚੀ ਉਹਨੇ ਪਹਿਲਾਂ ਹੀ ਰਚਤਾ ਹੈ ਸਾਰਾ ਕੁਛ, ਵੀ ਮਤਲਬ ਹੁਣ ਤੁਹਾਨੂੰ ਦਿਮਾਗ ਦਾ ਸਪੇਅਰ ਪਾਰਟ ਦਿੱਤਾ ਉਹਨੇ, ਅਖਰੋਟ ਦੇ ਵਿੱਚ ਪਾ ਕੇ ਦਿੱਤਾ ਵੀ ਅਖਰੋਟ ਨੂੰ ਖੋਲੋ ਤੁਹਾਨੂੰ ਪਤਾ ਲੱਗੂ ਇਹ ਦਿਮਾਗ ਵਾਸਤੇ ਆ। ਬਟਨ ਦੀ ਤਰ੍ਹਾਂ ਉਹਨੇ ਅੱਖਾਂ ਵਰਗੇ ਬਣਾ ਤੇ ਬਦਾਮ, ਬਦਾਮ ਦਿਖਾਏ ਤੁਹਾਨੂੰ ਵੀ ਇਹਨੂੰ ਬਦਾਮ ਨੂੰ ਛਿੱਲ ਕੇ ਖਾਓ, ਵਿੱਚੋਂ ਚਿੱਟੇ ਡੇਲਿਆਂ ਵਰਗੇ ਨਿਕਲਣਗੇ, ਖਾਓ ਤੇ ਅੱਖਾਂ ਤੁਹਾਡੀਆਂ ਫਰੈਸ਼ ਹੋਣਗੀਆਂ। ਫਿਰ ਉਹਨੇ ਤੁਹਾਨੂੰ ਹਰ ਚੀਜ਼, ਕਿਹੜੀ ਚੀਜ਼ ਨਹੀਂ ਦਿੱਤੀ, ਹੈ ਨਾ, ਜਿਵੇਂ ਤੁਹਾਨੂੰ ਕੀ ਉਹਨੂੰ ਕਹਿੰਦੇ ਹੁੰਦੇ ਆਪਾਂ ਖਜੂਰ, ਖਜੂਰ ਦੇ ਛੁਹਾਰੇ, ਉਹ ਬਿਲਕੁਲ ਉਸੇ ਸਿਸਟਮ 'ਚ ਦਿੱਤੇ ਨੇ ਉਹਨੇ, ਖਾਓ ਤੇ ਤੁਹਾਡੀ ਮਰਦਾਨਾ ਤਾਕਤ ਰਹੂਗੀ। ਮਤਲਬ ਚੀਜ਼ਾਂ ਸਮਝਾ ਕੇ ਦਿੱਤੀਆਂ ਨੇ ਉਹਨੇ। ਸੇਬ ਖਾਓ, ਸੇਬ ਜਿਹੜਾ ਹੈਗਾ ਔਰਤਾਂ ਵਾਸਤੇ ਬਹੁਤ ਗਜ਼ਬ ਚੀਜ਼ ਆ। ਹੁਣ ਔਰਤਾਂ ਨੂੰ ਮੀਨੋਪੌਜ਼ ਹੋ ਰਹੀ ਹੈ, ਮੀਨੋਪੌਜ਼ ਜਿਵੇਂ ਮੈਨਸਜ ਬੰਦ ਹੋ ਗਏ, ਪੀਰੀਅਡ ਬੰਦ ਹੋ ਗਏ, ਅੱਧੀਆਂ ਵਿਚਾਰੀਆਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਮੇਰੇ ਗੋਡੇ ਕਿਉਂ ਦੁਖੀ ਜਾਂਦੇ ਨੇ, ਮੇਰੇ ਇੱਥੇ ਦਰਦ ਕਿਉਂ ਹੋਣ ਲੱਗ ਗਏ, ਮੈਂ ਹਰ ਵਕਤ ਗਰਮ ਕਿਉਂ, ਮੈਨੂੰ ਗਰਮੀ ਕਿਉਂ ਲੱਗੀ ਜਾਂਦੀ ਆ, ਏ ਸੀ ਲਾ ਕੇ ਵੀ ਉਹਦੇ ਅੰਦਰ ਅੱਗ ਮੱਚੀ ਜਾਂਦੀ ਆ। ਮਤਲਬ ਉਹ ਠੰਡਾ ਪੀਂਦੀ ਆ, ਕਦੇ ਉਹ ਆਈਸਕ੍ਰੀਮ ਖਾਂਦੀ ਆ, ਕਦੇ ਉਹ ਕੁਛ ਕਰਦੀ ਆ, ਕਦੇ ਕੁਛ ਕਰਦੀ ਆ, ਸ਼ਾਂਤ ਨਹੀਂ ਹੁੰਦੀ। ਫਿਰ ਉਹਨੂੰ ਕੀ ਹੁੰਦਾ ਪਤਾ ਨਹੀਂ, ਕਈ ਬੁੜੀਆਂ ਤਾਂ ਕਹਿੰਦੇ ਇਹਨੂੰ ਕੁਛ ਕਰਤਾ ਕਿਸੇ ਨੇ, ਕੋਈ ਤਾਂ ਭੂਤ ਆ ਗਿਆ, ਉਹਨੂੰ ਬਾਬਿਆਂ ਦੇ ਲਈ ਫਿਰੀ ਜਾਂਦੇ ਨੇ। ਜਦਕਿ ਜਦੋਂ ਮੈਨਸਿਜ ਬੰਦ ਹੁੰਦੇ ਨੇ, ਇਹੋ ਜਿਹੇ ਸਿਮਟਮ ਆਉਂਦੇ ਨੇ, ਤਾਂ ਉਹ ਚਲੋ ਕਈ ਪੜ੍ਹੇ ਲਿਖੇ ਪਰਿਵਾਰ ਨੇ ਉਹ ਡਾਕਟਰ ਦੀ ਸਲਾਹ ਲੈਣ ਚਲੇ ਜਾਂਦੇ ਨੇ, ਡਾਕਟਰ ਦਰਦ ਹੋ ਰਿਹਾ ਬਹੁਤ, ਡਾਕਟਰ ਚੱਕਦੇ ਦਰਦ ਦੀ ਦਵਾਈ ਦੇ ਦਿੰਦਾ, ਉਹ ਰੋਗ ਕਿਤੇ ਹੋਰ ਹੈ, ਪਾਣੀ ਕਿਤੇ ਹੋਰ ਦੇਈ ਜਾਂਦੇ ਹਾਂ ਆਪਾਂ, ਪੌਦਾ ਇੱਧਰ ਸੁੱਕਿਆ ਪਿਆ, ਪਾਣੀ ਕਿਤੇ ਹੋਰ। ਉਹੀ ਗੱਲ ਪੁਰਾਣੀ ਵੀ, ਇੱਕ ਪੰਡਿਤ ਜੀ ਖੜ੍ਹੇ ਸੂਰਜ ਨੂੰ ਜਲ ਦੇ ਰਹੇ ਸੀ, ਉੱਧਰੋਂ ਬਾਬੇ ਨਾਨਕ ਨੇ ਆ ਕੇ ਪੌੜੀਆਂ 'ਤੇ ਸੁੱਟਣ ਲੱਗ ਗਏ, ਹੈ ਨਾ। ਉਹ ਬਾਬੇ ਨਾਨਕ ਨੂੰ ਪੰਡਿਤ ਕਹਿੰਦਾ ਤੂੰ ਪੌੜੀਆਂ 'ਤੇ ਕਿਉਂ ਸੁੱਟਦਾ, ਕਹਿੰਦਾ ਮੇਰੇ ਘਰੇ ਪੌਦੇ ਲੱਗੇ ਨੇ, ਉਹਨਾਂ ਨੂੰ ਦੇ ਰਿਹਾ ਪਾਣੀ, ਹੈਂ। ਕਹਿੰਦਾ ਇੱਥੋਂ ਪਾਣੀ ਪੌਦਿਆਂ ਤੱਕ ਕਿਵੇਂ ਚਲੇ ਜਾਓ 2 ਕਿਲੋਮੀਟਰ, ਉਹ ਕਹਿੰਦਾ ਜੇ ਤੇਰਾ ਪਾਣੀ ਸੂਰਜ ਕੋਲ ਇੰਨਿਆਂ ਕੋਹਾਂ 'ਤੇ ਜਾ ਸਕਦਾ, ਮੇਰਾ ਨਹੀਂ ਜਾ ਸਕਦਾ, ਹੈ ਨਾ। ਇਸੇ ਤਰ੍ਹਾਂ ਇਹ ਚੀਜ਼ਾਂ ਜਿਹੜੀਆਂ ਨੇ ਉਲਟੀਆਂ ਚੱਲ ਪਈਆਂ ਸਾਰੀਆਂ। ਬੁੜੀਆਂ ਜਿਹੜੀਆਂ ਨੇ ਸਾਡੀਆਂ, ਬਜ਼ੁਰਗ ਲੋਕ ਨੇ, ਉਹਨਾਂ ਨੂੰ ਬਰਦਾਸ਼ਤ ਕਰਨਾ ਪਊਗਾ। ਇਹ ਜਿਹੜੀ ਮੀਨੋਪੌਜ਼ ਦੀ ਪ੍ਰੋਬਲਮ ਹੈ, ਇਹ ਵੀ ਇੱਕ ਵੱਡੀ ਜੜ ਹੈ। ਇਹ ਆਦਮੀਆਂ ਨੂੰ ਵੀ ਹੁੰਦਾ, ਆਦਮੀਆਂ ਨੂੰ ਪਤਾ ਨਹੀਂ ਲੱਗਦਾ ਹੁੰਦਾ, ਆਦਮੀ ਨੂੰ ਵੀ ਆ ਉਮਰ ਦੇ ਹਿਸਾਬ ਨਾਲ ਇੱਕ ਚੀਜ਼ ਡਾਊਨ ਹੁੰਦੀ ਆ, ਤਾਂ ਉਦੋਂ ਵੀ ਉਹਨੂੰ ਫਿਰ ਬਾਡੀ 'ਚ ਦਰਦ ਹੁੰਦੇ ਨੇ। ਫਿਰ ਉਹ ਫਲਿਊਡ ਖਤਮ ਹੁੰਦਾ ਸਾਡਾ, ਸਾਈਨੋਬਲ ਫਲਿਊਡ ਆ, ਉਹ ਫਲਿਊਡ ਨੂੰ ਕੀ ਹੈ, ਗਰੀਸ ਕਹਿ ਦਿੱਤਾ। ਸਾਡੇ ਅੰਦਰ ਕੁਸ਼ਨ ਹੈ, ਇੱਥੇ ਰੱਖਿਆ ਰੱਬ ਨੇ, ਕੁਸ਼ਨ ਦੇ ਵਿੱਚ ਗਰੀਸ ਪਾਇਆ ਉਹਨੇ, ਗਰੀਸ ਕਹਿ ਲਓ ਕਿ ਸਾਈਨੋਵਲ ਫਲਿਊਡ ਭਰਿਆ ਹੋਇਆ, ਠਾਠਾ ਮਾਰਦਾ, ਅਸੀਂ ਜਿੰਨੇ ਮਰਜ਼ੀ ਜੰਪ ਕਰ ਲਈ ਕਮੀ ਹੋ ਜਾਂਦੀ ਹੈ, ਹਾਂ, ਤਾਂ ਉਹਨੂੰ ਗਰੀਸ ਕਹਿੰਦੇ ਨੇ। ਉਹ 'ਚ ਆਵਾਜ਼ ਆਉਂਦੀ ਹੈ ਕੜ ਕੜ ਦੀ, ਗੋਡੇ ਦੁਖਣ ਲੱਗ ਗਏ। ਫਿਰ ਉਹਦੇ ਵਾਸਤੇ ਰੱਬ ਨੇ ਪੇੜਾਂ ਨੂੰ ਲਾਈ ਸੀ ਇਹ ਗੂੰਦ, ਜਿਹੜੀ ਗੂੰਦ ਹੈ ਉਹ ਹੈ ਹੀ ਗਰੀਸ ਹੈ। ਅਸੀਂ ਚੱਕ ਕੇ ਕਾਗਜ਼ ਚਿਪਕਾਉਣ ਲੱਗ ਗਏ, ਉਹਦੇ ਨਾਲ ਪਤੰਗ ਉਡਾਉਣ ਲੱਗ ਗਏ, ਅਸੀਂ ਇਹ ਦੇਖਿਆ ਨਹੀਂ ਗੰਭ ਵਾਲੀ ਕਾਗਜ਼ ਚਿਪਕਾਉਣ ਵਾਸਤੇ, ਉਹ ਹੈਗੀ ਸੀ ਸਾਨੂੰ ਰੱਬ ਨੇ ਦਿੱਤੀ ਸੀ ਖਾਣ ਵਾਸਤੇ, ਵੀ ਇਹਨੂੰ ਖਾਓਗੇ ਤੁਹਾਡੀ ਚਿਕਨਾਈ ਰਹੂਗੀ ਸਰੀਰ ਦੇ ਵਿੱਚ, ਲੱਸੀ ਪੀਓਗੇ ਚਿਕਨਾਈ ਰਹੂਗੀ। ਅਸੀਂ ਕੀ ਕੀਤਾ, ਬਰਗਰ ਪੀਜ਼ੇ, ਲੋਕ ਨਿੰਮਾਂ ਦੀਆਂ ਜਿੱਦਾਂ, ਅਸੀਂ ਕੀ ਕਰਨ ਲੱਗ ਗਏ, ਬਰਗਰ ਖਾਧਾ, ਪੀਜ਼ਾ ਖਾਧਾ, ਐਹ ਖਾਧਾ, ਉਹ ਭਟੂਰੇ ਖਾ ਲਏ, ਉਹਦੇ ਨਾਲ ਕੋਲਡ ਡਰਿੰਕ ਪੀ ਕੇ ਮਜ਼ਾ ਲੈ ਲਿਆ, ਹੈ ਨਾ। ਕਿੱਥੇ ਅਸੀਂ ਪਹਿਲਾਂ ਖਾਂਦੇ ਸੀ ਮੱਕੀ ਦੀ ਰੋਟੀ, ਕੋਧਰੇ ਦੀ ਰੋਟੀ, ਹੋਰ ਇੱਦਾਂ ਦੇ ਮਿੱਸੀਆਂ ਰੋਟੀਆਂ, ਫਿਰ ਨਾਲ ਪੀਂਦੇ ਸੀ ਲੱਸੀ, ਉਹ ਵੀ ਚਾਟੀ ਦੀ, ਨਜ਼ਾਰੇ ਬੰਨ ਦਿੰਦੀ ਸੀ। ਹੁਣ ਕੀ ਹੁੰਦਾ, ਹੁਣ ਕੋਲਡ ਡਰਿੰਕ ਪੀ ਕੇ ਜਿਹੜੀ ਮਾੜੀ ਮੋਟੀ ਅੰਦਰ ਅਗਨੀ ਪੈਦਾ ਹੁੰਦੀ ਹੈ ਹਜ਼ਮ ਕਰਨ ਵਾਸਤੇ, ਉਹ 'ਤੇ ਠੰਡਾ ਠੰਡਾ ਕੋਲਡ ਡਰਿੰਕ ਪਾ ਦਿੰਦੇ ਨੇ, ਉੱਥੇ ਧੂੰਆਂ ਨਿਕਲ ਜਾਂਦਾ। ਫਿਰ ਕਹਿੰਦੇ ਨੇ ਡਾਕਟਰ ਸਾਹਿਬ ਐਸੀਡਿਟੀ ਹੋ ਗਈ, ਗੱਟੇ ਗੱਟੇ ਡਕਾਰ ਆਈ ਜਾਂਦੇ, ਰੋਟੀ ਹਜ਼ਮ ਨਹੀਂ। ਉਹ ਇਸੇ ਕਰਕੇ ਹੁੰਦਾ, ਹੁਣ ਉਹ ਡਕਾਰਾਂ ਦਾ ਅੱਡ ਸਪੈਸ਼ਲਿਸਟ ਬਣ ਗਿਆ ਵੀ ਇਹ ਜੀ, ਇਹ ਗੈਸਟਰੋ, ਇਹ ਗੈਸਟਰੋ ਦੇ ਡਾਕਟਰ ਨੇ, ਆਹ ਸਾਡਾ ਬ੍ਰੇਨ ਦਾ ਡਾਕਟਰ ਹੈ, ਨੀਰੋ ਦਾ, ਇਹ ਸਾਡਾ ਗੋਡਿਆਂ ਦਾ, ਨੀ ਰਿਪਲੇਸਮੈਂਟ ਦਾ, ਉਹ ਸਾਰੇ ਡਾਕਟਰ ਇਕੱਠੇ ਕਰਤੇ ਉਹਨਾਂ ਨੇ। ਅੱਛਾ, ਡਾਕਟਰ ਇਕੱਠੇ ਕਰਕੇ ਮਲਟੀ ਸਪੈਸ਼ਲਿਸਟ ਹਸਪਤਾਲ,
ਬਣਾ ਦਿੱਤਾ। ਉਹ ਹਸਪੀਟਲ ਤਾਂ ਬਣਾਇਆ ਵੀ ਹੁਣ ਤੁਹਾਨੂੰ ਜਗ੍ਹਾ ਜਗ੍ਹਾ ਧੱਕੇ ਖਾਣ ਦੀ ਲੋੜ ਨਹੀਂ, ਇੱਕੋ ਹੀ ਬੰਦੇ ਨੂੰ ਸਾਰੇ ਪੈਸੇ ਦਿਓ। ਅਤੇ ਉਹ ਵਿਚਾਰਾ ਇੱਕ ਖਾਨੇ 'ਚੋਂ ਨਿਕਲਦਾ ਦੂਜੇ 'ਚ ਵੜਦਾ, ਦੂਜੇ 'ਚੋਂ ਨਾਲ ਹੀ ਹੁਣ ਦੱਸਦੇ ਨੇ ਹੁਣ ਤੂੰ ਤਿੰਨ ਨੰਬਰ ਕਮਰੇ 'ਚ ਜਾਈਂ, ਤੇਰਾ ਥੱਲਿਓਂ ਪੈਰਾਂ 'ਚ ਅੱਗ ਜੀ ਨਿਕਲਦੇ, ਉਹ ਵੀ ਡਾਕਟਰ ਦੱਸੂ। ਫਿਰ ਉਹ ਉਹਦੇ ਕੋਲ ਜਾਂਦਾ, ਉਹ ਕਹਿੰਦਾ ਲੱਗਦਾ ਤੈਨੂੰ ਸ਼ੂਗਰ ਹੈ, ਤੂੰ ਪੰਜਵੇਂ ਨੰਬਰ ਕੈਬਿਨ 'ਚ ਜਾਈਂ। ਉਹਨੂੰ ਐਸਾ ਲਿਜਾਉਂਦੇ ਨੇ, ਗੱਦੀ ਗੇੜ ਪਾਉਂਦੇ ਨੇ, ਉਹਦੇ ਪੈਸੇ ਮੁੱਕ ਜਾਂਦੇ ਨੇ। ਫਿਰ ਉਹਨੂੰ ਇੱਕ ਕੈਬਿਨ ਹੋਰ ਬਣਾਇਆ, ਕਹਿੰਦੇ ਉੱਥੇ ਜਾ ਹੁਣ ਹੈਲਥ ਇੰਸ਼ੋਰੈਂਸ ਕਰਾ ਲਾ ਤੂੰ, ਤੇਰਾ ਸਾਰਾ ਖਰਚਾ ਬਚੂ, ਬਸ ਤੂੰ ਲੱਗਾ ਰਹਿ। ਤਾਂ ਉਹ ਕੀ ਹੈ ਇੱਕ ਮਤਲਬ ਇਸ ਤਰ੍ਹਾਂ ਦਾ ਸਿਸਟਮ ਬਣ ਗਿਆ, ਜਦਕਿ ਸਿਰਫ ਜਿਹੜਾ ਹੈਗਾ ਤੁਸੀਂ ਕਰਨਾ ਕੀ ਆ, ਸਿੰਪਲ ਚੀਜ਼ ਆ, ਕਾਲਾ ਗੂੰਦ ਕੈਪਸੂਲ, ਪਿਓਰ ਗੂੰਦ ਬਣਿਆ ਕਦੋਂ ਹੋਇਆ ਮੈਂ ਤੁਹਾਨੂੰ ਦੱਸਦਾ। ਇਹ ਜਿਹੜੀ ਗੂੰਦ ਹੈ, ਕਾਲਾ ਗੂੰਦ ਹੈ, ਇਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਾਲਾ ਗੂੰਦ। ਇਹ ਜਿਹੜਾ ਗੂੰਦ ਹੈ ਨਾ ਜੀ, ਇਹ ਸਪੈਸ਼ਲ ਜਿਹਨੂੰ ਮਤਲਬ ਉਰਦੂ ਦੇ ਵਿੱਚ ਗੌਂਦਸੀਆ ਕਿਹਾ ਗਿਆ ਆਪਣੇ, ਉਹ ਇਹਨੂੰ ਆਪਾਂ ਪੰਜਾਬੀ 'ਚ ਕਾਲਾ ਗੂੰਦ ਕਹਿੰਦੇ ਹਾਂ। ਇਹ ਚੀਲ ਦੇ ਪੇੜ ਨੂੰ ਲੱਗਦਾ, ਜਿਹੜਾ ਪਹਾੜਾਂ 'ਚ ਲੰਬਾ ਪੇੜ ਹੁੰਦਾ, ਉਹਦੇ ਤੋਂ ਤੁਸੀਂ ਜਾਓਗੇ ਕਦੇ ਤਾਂ ਉਹ 'ਚ ਕੁੱਪੀਆਂ ਜਿਹੀਆਂ ਲਾਈਆਂ ਨੇ ਪਹਾੜੀ, ਉਹਦੇ ਵਿੱਚੋਂ ਮਤਲਬ ਗਰੀਸ ਕੱਢ ਕੇ, ਮਤਲਬ ਇਹਨੂੰ ਗਰੀਸ ਮੈਂ ਕਹਿੰਦਾ ਹੁੰਦਾ, ਉਹਨਾਂ ਨੂੰ ਵੀ ਕਹਿੰਦੇ ਉਹਨਾਂ ਨੇ ਗਰੀਸ ਕੱਢ ਰਹੇ ਹੋ, ਕਹਿੰਦੇ ਹਾਂ ਜੀ, ਮਤਲਬ ਉਹ ਸਾਡੇ ਗੋਡਿਆਂ ਦੀ ਗਰੀਸ ਰੱਬ ਨੇ ਉੱਤੇ ਚਿਪਕਾਈ ਹੋਈ ਆ, ਅਤੇ ਉਹਦੇ ਵਿੱਚੋਂ ਫਿਰ ਉਹ ਮੈਡੀਕੇਟਡ ਜਾਂਦੀ ਆ। ਉਹ ਇੰਨਾ ਹਾਰਡ ਹੁੰਦਾ, ਉਹ ਮਤਲਬ ਹਿਲਾਏ ਨਹੀਂ ਹਿਲਦਾ, ਲਿਗਾਮੈਂਟਸ ਨੂੰ ਟਾਈਟ ਕਰਦਾ, ਔਰ ਗਰੀਸ ਜਿਹੜੀ ਆ ਨਵੀਂ ਗੋਡਿਆਂ ਦੇ ਵਿੱਚ ਇੰਪਰੂਵਮੈਂਟ ਹੁੰਦੀ ਆ। ਔਰ ਜਿਹੜੇ ਇਨਸਾਨ ਨੂੰ ਡਾਕਟਰ ਨੇ ਕਿਹਾ ਕਿ ਹੁਣੇ ਓਪਰੇਸ਼ਨ ਕਰਾ, ਉਸੇ ਡਾਕਟਰ ਨੂੰ ਜਦੋਂ 6 ਮਹੀਨੇ ਬਾਅਦ ਮਿਲਦਾ ਕਾਲਾ ਗੂੰਦ ਖਾਂਦਾ, ਫਿਰ ਪੰਚਮ ਗੂੰਦ ਖਾਂਦਾ, ਜਿਹੜੇ ਅਸੀਂ ਕੈਪਸੂਲ ਦਿੰਦੇ ਹਾਂ ਮਾਰਕੀਟ 'ਚ ਮਿਲਦੇ ਨੇ, ਇਹ ਨਾ ਸੋਚੋ ਕਿ ਮੇਰੇ ਕੋਲ ਹੀ ਲੈਣੇ ਆ, 3,000 ਰੁਪਏ ਦੀ ਸ਼ੀਸ਼ੀ ਆ, 30 ਕੈਪਸੂਲ ਦੀ, ਇੱਕ ਰੋਜ਼ ਖਾਣਾ, ਬਹੁਤਾ ਜ਼ਿਆਦਾ ਮਹਿੰਗਾ ਨਹੀਂ ਹੈਗਾ। ਅਤੇ ਇਹ ਜਦੋਂ ਖਾਂਦੇ ਆ ਤਾਂ ਤੁਸੀਂ ਇਹ ਦੇਖ ਲਓ ਵੀ ਲੱਖਾਂ ਰੁਪਏ ਦਾ ਜਿਹੜਾ ਓਪਰੇਸ਼ਨ ਹੋਣਾ ਸੀ ਉਹ 2 ਰੁਪਈਆਂ ਦੇ ਵਿੱਚ ਕੰਪਲੀਟ ਹੋ ਗਿਆ ਸੋਦਾ। ਅਤੇ ਉਹ ਡਾਕਟਰ ਸਾਹਿਬ ਨੇ ਕਹਿ ਦੇਣਾ ਕਿ ਬਈ ਹੁਣ ਤੈਨੂੰ ਲੱਗਦਾ ਓਪਰੇਸ਼ਨ ਵਾਲੇ ਟਲ ਸਕਦਾ ਆਪਣਾ, ਅੱਗੇ ਨਾਲੋਂ ਪਹਿਲਾਂ ਨਾਲੋਂ ਇੰਪਰੂਵਮੈਂਟ ਹੋ ਰਹੀ ਆ। ਤਾਂ ਇਹ ਇੱਕ ਆਪਦੇ ਆਪ 'ਚ ਬਹੁਤ ਬੜੀ ਉਪਲਬਧੀ ਹੈ ਸਾਡੀ ਸੰਸਥਾ ਦੀ, ਸਾਡੇ ਵੈਦ ਜੀ ਦੀ, ਜਿਨ੍ਹਾਂ ਨੇ ਇਸ ਚੀਜ਼ ਨੂੰ ਬਣਾਇਆ। ਔਰ ਇਹਦੇ ਵਿੱਚ ਨਾਲ ਕੀ ਦਿੱਤਾ, ਇਕੱਲਾ ਕਾਲਾ ਗੂੰਦ ਨਹੀਂ ਦਿੱਤਾ, ਇਹਦੇ ਵਿੱਚ ਨਾਲ ਉਹਨਾਂ ਨੇ ਜਟਾਮਾਨਸੀ ਦਾ ਪਾਊਡਰ ਦਿੱਤਾ। ਜਟਾਮਾਨਸੀ ਜਿਹੜੀ ਆ ਇਹ ਆਪਣੇ ਆਪ 'ਚ ਪੂਰੇ ਨਰਵ ਸਿਸਟਮ ਨੂੰ ਸਟਰੋਂਗ ਕਰਦੀ ਆ। ਤਾਂ ਮੈਂ ਤੁਹਾਨੂੰ ਸਾਰੇ ਦਰਸ਼ਕਾਂ ਨੂੰ ਇੱਕੋ ਗੱਲ ਕਹੂੰਗਾ ਕਿ ਜੇ ਤੁਹਾਡੇ ਗੋਡਿਆਂ 'ਚ ਦਰਦ ਹੁੰਦਾ, ਗੈਪ ਦੀ ਪ੍ਰੋਬਲਮ ਆ, ਕੋਈ ਵੀ ਕਿਸੇ ਕਿਸਮ ਦੀ ਪ੍ਰੋਬਲਮ ਆ, ਚੂਲੇ ਦੇ ਵਿੱਚ, ਹੱਡੀਆਂ ਦੇ ਵਿੱਚ, ਕਿਤੇ ਵੀ ਦਰਦ ਹੈ, ਜਿਨ੍ਹਾਂ ਨੂੰ ਆਸਟੋਅਰਥਰਾਈਟਿਸ ਦੀ ਪ੍ਰੋਬਲਮ ਆ, ਹੱਡੀਆਂ ਕਮਜ਼ੋਰ ਹੋ ਰਹੀਆਂ ਨੇ, ਟੁੱਟ ਰਹੀਆਂ ਨੇ, ਉਹਨਾਂ ਵਾਸਤੇ ਵੀ ਪਰ ਪੇਸ਼ੈਂਸ ਰੱਖ ਕੇ ਖਾਣਾ ਪਊਗਾ। ਇਹ ਨਹੀਂ ਹੈ ਵੀ ਮੈਨੂੰ ਤੁਸੀਂ ਕਹੋ ਗੋਇਲ ਸਾਹਿਬ ਆਪਾਂ 15 ਦਿਨ ਖਾ ਲਿਆ ਕੋਈ ਫਾਇਦਾ ਨਹੀਂ ਹੋਇਆ, ਇਹਨੂੰ ਖਾਣਾ ਪਊਗਾ। ਔਰ 3-4 ਮਹੀਨੇ ਖਾਣ ਤੋਂ ਬਾਅਦ ਤੁਸੀਂ ਕਹੋਗੇ ਵੀ ਵਾਕਈ ਜਿਵੇਂ ਚੂਨੇ ਚਿੱਟ ਲੱਗਦੀ ਆ, ਇੱਦਾਂ ਇਸ ਕੈਪਸੂਲ ਨੇ ਕੰਮ ਕੀਤਾ। ਆ ਜਿਹੜਾ ਪੰਚਮ ਗੂੰਦ ਹੈ ਇਹ ਕਿਸ ਚੀਜ਼ ਦਾ ਬਣਿਆ ਹੋਇਆ ਜੀ? ਇਹ ਪੰਚਮ ਗੂੰਦ ਜਿਹੜਾ ਹੈਗਾ ਨਾ ਜੀ, ਇਹਦੇ ਵਿੱਚ 5 ਤਰ੍ਹਾਂ ਦੀ ਗੂੰਦ ਹੈ, ਇਹਦੇ ਉੱਤੇ ਇੱਕ ਇੱਕ ਚੀਜ਼ ਲਿਖੀ ਆ। ਨੰਬਰ 1 ਗੂੰਦ ਚਿਲਗੋਜ਼ਾ, ਨੰਬਰ 2 ਗੂੰਦ ਮਰਿੰਗਾ, ਨੰਬਰ 3 ਗੂੰਦ ਪਿੱਪਲ, ਨੰਬਰ 4 ਗੂੰਦ ਕਿੱਕਰ, ਨੰਬਰ 5 ਗੂੰਦ ਨਿੰਮ। ਇਹ 5 ਗੂੰਦ ਪਾਈਆਂ ਨੇ ਜੀ। ਫਿਰ ਇਹਦੇ ਵਿੱਚ ਇੱਕ ਸੌਂਠ ਦਾ ਪਾਊਡਰ, ਸੁੰਢ ਦਾ ਚੂਰਨ ਜਿਹਨੂੰ ਅਸੀਂ ਕਹਿੰਦੇ ਹਾਂ, ਅਦਰਕ ਦਾ ਪਾਊਡਰ ਪਾਇਆ ਗਿਆ। ਉਸ ਤੋਂ ਬਾਅਦ ਇਹਦੇ ਵਿੱਚ ਮਿਰਚ, ਕਾਲੀ ਮਿਰਚ ਪਾਈ ਗਈ ਆ। ਕਾਲੀ ਮਿਰਚ ਸਭ ਤੋਂ ਸਟਰੋਂਗ ਚੀਜ਼ ਆ ਜਿਹੜੀ ਨਰਵ ਸਿਸਟਮ ਨੂੰ ਤਾਕਤ ਦਿੰਦੀ ਆ, ਥਾਇਰਾਇਡ ਨੂੰ ਕੰਟਰੋਲ ਕਰਦੀ ਆ। ਅਤੇ ਦੂਸਰਾ ਪਿੱਪਲੀ ਮੱਘ ਪਿੱਪਲਾਂ ਹੁੰਦੀਆਂ ਨੇ, ਬਹੁਤ ਗਰਮ ਵੀ ਹੁੰਦੀਆਂ ਨੇ, ਔਰ ਇਹ ਤਸੀਰ ਦੇ ਮੁਤਾਬਕ ਚੇਂਜ ਹੁੰਦੀਆਂ ਨੇ। ਜੇ ਤੁਹਾਡੀ ਤਸੀਰ ਗਰਮ ਆ ਤਾਂ ਇਹਨੇ ਤੁਹਾਨੂੰ ਉਸ ਤਰ੍ਹਾਂ ਹੀ ਨੋਰਮਲ ਕਰਨਾ। ਅਤੇ ਇੱਕ ਇਹਦੇ 'ਚ ਪਾਈ ਆ ਕਲੌਂਜੀ। ਕਲੌਂਜੀ ਜਿਹੜੀ ਆ ਇਹਦੇ ਬਾਰੇ ਸਾਡੇ ਪੰਜਾਬੀ ਭੈਣ ਭਰਾ ਸਾਰੇ ਜਿਹੜੇ ਮਤਲਬ ਸਾਡੀ ਉਮਰ ਦੇ ਨੇ ਉਹ ਜਾਣਦੇ ਨੇ ਵੀ ਇੱਕ ਕਲੌਂਜੀ 1,000 ਬਿਮਾਰੀ 'ਚ ਫਾਇਦਾ ਕਰਦੀ ਹੈ। ਇਹਦੀ ਮਾਤਰਾ ਬੜੀ ਪਿੰਚ ਹੁੰਦੀ ਹੈ, 19 ਕੁ ਮਾਤਰਾ ਇਹਦੇ ਵਿੱਚ ਦਿੱਤੀ ਗਈ ਹੈ। ਔਰ ਇਸ ਕੈਪਸੂਲ ਦੇ ਵਿੱਚ ਐਕਸਟ੍ਰੈਕਟ ਪਏ ਨੇ, ਪੰਚਮ ਗੂੰਦ ਕੈਪਸੂਲ ਤੁਸੀਂ ਧਿਆਨ ਨਾਲ ਦੇਖੋਗੇ ਤਾਂ ਇਹਦਾ ਨਾ ਨਾਗਰਾ ਜੀ ਅਸੀਂ ਕੀ ਕਰਦੇ ਹਾਂ, ਕੈਪਸੂਲ ਬੜਾ ਸੋਹਣਾ ਬਣਾਇਆ ਜਿਹਨੂੰ ਦੇਖ ਕੇ ਦਰਦ ਭੱਜ ਜਾਂਦੇ ਆ। ਅਤੇ ਇਹ ਇੱਕ ਕੈਪਸੂਲ ਸਵੇਰੇ ਖਾਣਾ ਨਾਸ਼ਤੇ ਤੋਂ ਬਾਅਦ। ਅਤੇ ਜਿਹੜਾ ਕਾਲਾ ਗੂੰਦ ਕੈਪਸੂਲ ਹੈ ਇਹ ਬਿਲਕੁਲ ਬਲੈਕ ਕਲਰ 'ਚ ਬਣਾਇਆ ਤਾਂ ਕਿ ਇਹਦਾ ਵੀ ਇੱਕਦਮ ਪਹਿਚਾਣ ਹੋ ਜਾਵੇ ਲੋਕਾਂ ਨੂੰ, ਨਾ ਵੀ ਅਸੀਂ ਬੜਾ ਦੇਸੀ ਜਿਹਾ ਰੱਖਿਆ ਕਾਲਾ ਗੂੰਦ ਕੈਪਸੂਲ। ਅਤੇ ਇਹ ਵੀ ਇੱਕ ਕੈਪਸੂਲ ਰਾਤ ਨੂੰ ਸੌਣ ਲੱਗੇ ਖਾਣਾ, ਬੋਡੀ ਨੂੰ ਡਾਇਜੈਸਟਿਵ ਸਿਸਟਮ ਨੂੰ ਸਹੀ ਕਰਦਾ। ਅਤੇ ਇਹਦਾ ਜਿਹੜਾ ਸਭ ਤੋਂ ਵੱਡਾ ਫਾਇਦਾ ਹੋਣ ਵਾਲਾ ਕਿ ਬੰਦਾ 15-20 ਦਿਨ 'ਚ ਚੈਨ ਦੀ ਨੀਂਦ ਸੌਂਦਾ, ਕੋਈ ਦਰਦ ਨਹੀਂ, ਹਾਏ ਹਾਏ ਖਤਮ ਹੋ ਜਾਂਦੀ ਆ। ਜਿਹੜਾ ਬਾਹਾਂ ਫੜ ਫੜ ਕੇ ਡੰਡਾ ਚੱਕ ਚੱਕ ਕੇ ਤੁਰਦਾ ਉਹ ਠੀਕ ਹੋ ਜਾਂਦਾ। ਇਹਦੇ ਵਿੱਚ ਜਿਹੜੀ ਚੀਜ਼ ਪਾਈ ਗਈ ਆ ਉਹ ਤੁਸੀਂ ਲਾਜਵਾਬ ਹੈ ਜਦੋਂ ਪੇਸ਼ੈਂਟ ਲੈਂਦੇ ਆ। ਡਾਕਟਰ ਸਾਹਿਬ, ਸਾਡਾ ਮਕਸਦ ਇਹ ਹੈ ਕਿ ਲੋਕਾਂ ਦਾ ਵੱਧ ਤੋਂ ਵੱਧ ਭਲਾ ਹੋਵੇ। ਕਈ ਅਜਿਹੇ ਵੀ ਹੋਣੇ ਜਿਹੜੇ ਦਰਸ਼ਕ ਸਾਡੇ ਹੋਣੇ ਕਿ ਉਹ ਨਹੀਂ ਅਫੋਰਡ ਕਰ ਸਕਦੇ, ਕਿ ਇਹਨਾਂ ਚੀਜ਼ਾਂ ਨੂੰ ਉਹ ਘਰੇ ਵੀ ਕਿਸੇ ਤਰੀਕੇ ਨਾਲ ਆਪਣਾ ਜਿਹੜਾ ਇਹ ਜਿਹੜੀ ਗਰੀਸ ਕਹਿ ਲਓ ਜਾਂ ਫਿਰ ਜਿਹੜਾ ਲੁਬਰੀਕੈਂਟ ਆ ਉਸਨੂੰ ਜਿਹੜਾ ਬਣਾ ਸਕਦੇ ਨੇ ਜਾਂ ਆਪਣੇ ਸਰੀਰ ਨੂੰ ਤੰਦਰੁਸਤ ਕਰ ਸਕਦੇ ਨੇ? ਬਹੁਤ ਵਧੀਆ ਜੀ, ਮੈਂ ਤੁਹਾਨੂੰ ਦੱਸਦਾ। ਜਿਵੇਂ ਹੁਣ ਹਲਦੀ ਆ ਕਿਚਨ ਦੇ ਵਿੱਚ,
ਜੇ ਉਹ ਹਲਦੀ ਲੈਣਾ ਸ਼ੁਰੂ ਕਰ ਦੇਣ ਰੈਗੂਲਰ ਮੇਰੀ ਗੱਲ ਮੰਨ ਲੈਣ ਤਾਂ ਹਲਦੀ ਲੈਣਾ ਸ਼ੁਰੂ ਕਰ ਦੇਣ ਕਿਚਨ ਦੇ ਵਿੱਚ ਜਿਹੜੀ ਪਈ ਆ ਉਹਨੂੰ ਰਾਤ ਨੂੰ ਦੁੱਧ ਦੇ ਵਿੱਚ ਪਾਉਣਾ ਇੱਕ ਕੱਪ ਦੁੱਧ ਇੱਕ ਕੱਪ ਪਾਣੀ ਉਹਦੇ ਵਿੱਚ ਇੱਕ ਚਮਚਾ ਹਲਦੀ ਪਾ ਕੇ ਉਬਾਲੋ ਦੇਸੀ ਹਲਦੀ ਜਿਹੜੀ ਕਿਚਨ 'ਚ ਪਈ ਆ ਉਹਨੂੰ ਉਬਾਲ ਕੇ ਚੰਗੀ ਤਰ੍ਹਾਂ ਉਸ ਤੋਂ ਬਾਅਦ ਉਹਦੇ ਵਿੱਚ ਕੀ ਕਰਨਾ ਤੁਸੀਂ ਥੋੜ੍ਹਾ ਜਿਹਾ ਅਦਰਕ ਪਾ ਸਕਦੇ ਹੋ ਅਦਰਕ ਦਾ ਰਸ ਪਾ ਸਕਦੇ ਹੋ ਅਦਰਕ ਦੇ ਟੁਕੜੇ ਕੱਟ ਕੇ ਪਾ ਸਕਦੇ ਹੋ ਉਹ ਪਾ ਲਓ ਅਤੇ ਨਾਲ ਹੀ ਉਹਦੇ ਵਿੱਚ ਦੇਸੀ ਘੀ ਪਾਉਣਾ ਅੱਧਾ ਪਾਉਣਾ ਚਮਚਾ ਉਹਨੂੰ ਚੰਗੀ ਤਰ੍ਹਾਂ ਪਕਾ ਦੇਸੀ ਘੀ ਕਿਸੇ ਵੀ ਉਮਰ ਦੇ ਲੋਕ ਸਾਰੇ ਖਾ ਸਕਦੇ ਉਹਨੂੰ ਕਿ ਉਹ ਜਦੋਂ ਹਲਦੀ 'ਚ ਪੈ ਗਿਆ ਤਾਂ ਉਹਦਾ ਅਸਰ ਡਬਲ ਹੋ ਜਾਂਦਾ ਔਰ ਉਹਦਾ ਜਿਹੜਾ ਸਾਈਡ ਇਫੈਕਟ ਆ ਉਹ ਖਤਮ ਹੋ ਜਾਂਦਾ ਕੋਲੈਸਟਰੋਲ ਵਗੈਰਾ 'ਤੇ ਇਫੈਕਟ ਨਹੀਂ ਕਰਦਾ ਤਾਂ ਉਹਨੂੰ ਚੰਗੀ ਤਰ੍ਹਾਂ ਬੀਪੀ ਦੇ ਮਰੀਜ਼ ਵੀ ਖਾ ਸਕਦੇ ਬਿਲਕੁਲ ਖਾ ਸਕਦੇ ਉਹਨੂੰ ਉਬਾਲ ਕੇ ਚੰਗੀ ਤਰ੍ਹਾਂ ਉਹ ਦੁੱਧ ਸਿਪ ਕਰ ਕਰਕੇ ਪੀਣਾ ਉਦੋਂ ਪੀਣਾ ਜਦੋਂ ਤੁਸੀਂ ਸੌਣਾ ਹੀ ਆ ਉੱਠਣਾ ਨਹੀਂ ਮੁੜ ਕੇ ਆਪਦਾ ਆਰਾਮ ਨਾਲ ਪੀ ਕੇ ਸੌਂ ਜਾਓ ਸਵੇਰ ਤੱਕ ਸਰੀਰ ਐਂ ਹੋ ਜਾਂਦਾ ਜਿਵੇਂ ਅੰਦਰੋਂ ਕੋਈ ਭੂਤ ਨਿਕਲ ਗਿਆ ਹੁੰਦਾ ਇੰਨਾ ਵਧੀਆ ਮਤਲਬ ਰਿਜ਼ਲਟ ਆਉਂਦਾ ਅਤੇ ਉਹਦੇ ਨਾਲ ਕੀ ਫਾਇਦਾ ਮਿਲੂਗਾ ਮੈਂ ਤੁਹਾਨੂੰ ਇਹ ਦੱਸ ਦਿੰਦਾ ਇੱਕ ਤਾਂ ਤੁਹਾਨੂੰ ਜਿਹੜੀ ਹਰ ਵਕਤ ਸਰੀਰ ਦੇ ਵਿੱਚ ਅਕੜਨ ਜਕੜਨ ਰਹਿੰਦੀ ਆ ਉਹ 'ਚ ਫਾਇਦਾ ਹੋਊਗਾ ਦੂਸਰੀ ਚੀਜ਼ ਸਰੀਰ ਦੇ ਉੱਤੇ ਤਿਲਾਂ ਦੇ ਤੇਲ ਦੀ ਮਾਲਿਸ਼ ਕਰਿਆ ਕਰੋ ਤਿਲ ਦਾ ਤੇਲ ਕਿਵੇਂ ਬਣਾਉਣਾ ਜਿਵੇਂ ਘਰ ਦੇ ਵਿੱਚ ਕੋਈ ਬਾਮ ਪਈ ਹੋਊਗੀ ਤੁਹਾਡੇ ਬੜੀਆਂ ਪਈਆਂ ਹੁੰਦੀਆਂ ਨੇ ਜੰਡੂ ਬਾਮ ਠੰਡੂ ਬਾਮ ਬਹੁਤ ਪਈਆਂ ਹੁੰਦੀਆਂ ਨੇ ਆਪਣੇ ਘਰਾਂ ਦੇ ਵਿੱਚ ਪੁਰਾਣੀਆਂ ਬਾਮ ਪਈਆਂ ਨੇ ਕੱਢ ਲਓ ਇੱਕ ਕੌਲੀ 'ਚ ਇਕੱਠੀਆਂ ਕਰ ਲਓ ਇੱਕੋ ਹੀ ਥਾਲੀ ਦੀਆਂ ਚੱਟੀਆਂ ਵੱਟੀਆਂ ਨੇ ਐਵੇਂ ਬਸ ਨਾਂ ਬਦਲੇ ਹੋਏ ਨੇ ਗ੍ਰੰਥ 'ਚੋਂ ਬਾਹਰ ਕੋਈ ਬਾਮ ਨਹੀਂ ਹੈਗੀ ਜੇ ਬਾਹਰ ਹੈਗੀ ਉਹ ਤੁਹਾਡੇ ਕੋਲ ਪਈ ਹੈ ਮੇਰੇ ਕੋਲ ਇਹਦੇ ਬਾਰੇ ਸਮਝਾਊਂਗਾ ਤੁਹਾਨੂੰ ਗ੍ਰੰਥ ਤੋਂ ਬਾਹਰ ਕੰਮ ਕਿਵੇਂ ਹੁੰਦੇ ਨੇ ਤਾਂ ਉਹ ਜਿਹੜੀ ਚੀਜ਼ ਆ ਉਹਨੂੰ ਤੁਸੀਂ ਦੇਖਿਓ ਉਹਨੂੰ ਬਾਮ ਲੈਣੀ ਆ ਮਟਰ ਦੇ ਦਾਣੇ ਜਿੰਨੀ ਥੋੜ੍ਹੀ ਜਿਹੀ ਜ਼ਿਆਦਾ ਵੀ ਲੈ ਸਕਦੇ ਉਹ 'ਚ ਇੱਕ ਚਮਚਾ ਤੇਲ ਪਾਓ ਤਿਲਾਂ ਦਾ ਤੇਲ ਪਾ ਕੇ ਉਹਨੂੰ ਥੋੜ੍ਹਾ ਜਿਹਾ ਗਰਮ ਕਰ ਲਓ ਮਿਕਸ ਕਰ ਲਓ ਉਸ ਤੋਂ ਉੱਪਰ ਤੇਲ ਹੀ ਨਹੀਂ ਹੋ ਸਕਦਾ ਤੁਸੀਂ ਜਿੰਨੇ ਮਰਜ਼ੀ ਮਹਿੰਗੇ ਤੇਲ ਲੈ ਲਓ ਜਿੰਨੇ ਮਰਜ਼ੀ ਐਕਟਰ ਵੇਚੀ ਜਾਣ ਆ ਕੇ ਤੇਲ ਉਹ ਸਭ ਤੋਂ ਬੈਸਟ ਤੇਲ ਆ ਤਿਲ ਦੇ ਵਿੱਚ ਜਦੋਂ ਤੁਸੀਂ ਉਹ ਬਾਮ ਪਾ ਲਈ ਕਿਉਂਕਿ ਬਾਮ ਦੇ ਵਿੱਚ 5 ਤੱਤ ਨੇ ਉਹ ਪਾਏ ਹੋਏ ਨੇ ਉਹਦੇ ਬਿਨਾਂ ਬਾਮ ਬਣਦੀ ਹੋਈ ਨਹੀਂ ਅਤੇ ਉਹ ਜਿਹੜੀ ਬਾਮ ਪਾ ਲਈ ਤੁਸੀਂ ਉਹ ਤੇਲ ਤੁਹਾਡਾ ਘਰੇਲੂ ਤਿਆਰ ਹੋ ਗਿਆ ਕੁਛ ਪਾਉਣ ਦੀ ਲੋੜ ਨਹੀਂ ਉਹਨੂੰ ਤੁਸੀਂ ਜਦੋਂ ਬਣਾ ਕੇ ਲਾਓਗੇ ਸਰੀਰ ਦੇ ਉੱਤੇ ਮਾਲਿਸ਼ ਕਰੋਗੇ ਤੁਹਾਨੂੰ ਐਸੀ ਮਸਾਜ ਦਾ ਉਹਦਾ ਆਨੰਦ ਆਊਗਾ ਤੁਸੀਂ ਕਹੋਗੇ ਸਰੀਰ ਹਲਕਾ ਹੋ ਗਿਆ ਇਹ ਤਾਂ ਹੋ ਗਿਆ ਘਰੇਲੂ ਕੰਮ ਬਾਕੀ ਰਹੀ ਗੱਲ ਜਿਹੜੀ ਦਵਾਈ ਨੇ ਕੰਮ ਕਰਨਾ ਉਹ ਦਵਾਈ ਨਹੀਂ ਕਰਨਾ ਜਿਹੜਾ ਡਾਕਟਰ ਨੇ ਕੰਮ ਕਰਨਾ ਉਹ ਡਾਕਟਰ ਨੇ ਕਰਨਾ ਜਿਹੜੀ ਘਰੇਲੂ ਚੀਜ਼ ਆ ਉਹਦੇ ਨਾਲ ਤੁਸੀਂ ਸੌਖੇ ਹੋ ਜਾਓਗੇ ਕਈ ਵਾਰੀ ਐਂ ਹੁੰਦਾ ਵੀ ਗੋਇਲ ਸਾਹਿਬ ਨੇ ਜਦ ਆਹ ਦੱਸਤਾ ਮੈਨੂੰ ਇੰਨਾ ਫਾਇਦਾ ਹੋ ਗਿਆ ਜਿਹੜਾ ਕਾਲਾ ਗੂੰਦ ਕਹਿੰਦੇ ਨੇ ਕੀ ਪਤਾ ਉਹ ਵੀ ਫਾਇਦਾ ਕਰ ਜਾਵੇ ਤਾਂ ਲੋਕ ਉਹਨੂੰ ਲੈ ਲੈਂਦੇ ਨੇ ਪਰ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸ ਦਿੰਦਾ ਸਿਰਫ ਇਹ ਦਵਾਈਆਂ ਨਹੀਂ ਵੀ ਕਾਲੇ ਗੂੰਦ ਦੀ ਮੈਂ ਗੱਲ ਕਰਤੀ ਭੇਜ ਦਿਓ ਗੋਇਲ ਸਾਹਿਬ ਕੋਈ ਗੱਲ ਨਹੀਂ ਭੇਜ ਦਿੰਦੇ ਹਾਂ ਪੇਮੈਂਟ ਅੱਜ ਕੱਲ੍ਹ ਗੂਗਲ ਪੇ ਬੜੀ ਸੌਖੀ ਹੋ ਗਈ ਲੋਕ ਮਿੰਟ ਲਾਉਂਦੇ ਨੇ 3000 ਭੇਜ ਕੇ ਐਡਰੈਸ ਭੇਜ ਦਿੰਦੇ ਨੇ ਮੈਂ ਭੇਜ ਵੀ ਦਿੰਦਾ ਪਰ ਇਹਨੂੰ ਖਾਣਾ ਇਹਨੂੰ ਐਂ ਨਹੀਂ ਵੀ ਸ਼ੀਸ਼ੀ ਮੰਗਾ ਲਈ ਰਿਸ਼ਤੇਦਾਰਾਂ ਨੂੰ ਦਿਖਾਉਣ ਵਾਸਤੇ ਰੱਖਤੀ ਵੀ ਮੈਂ ਤਾਂ ਆਹ ਵੀ ਖਾਂਦੀ ਹਾਂ ਇਹ ਨਹੀਂ ਕਰਨਾ ਇਹਨੂੰ ਖਾਣਾ ਔਰ ਖਾਣ ਦਾ ਇੱਕ ਬੜਾ ਵਧੀਆ ਵਿਧੀ ਮੈਂ ਤੁਹਾਨੂੰ ਦੱਸਦਾ ਜਦੋਂ ਇਹਨੂੰ ਖਾਣਾ ਤਾਂ ਇੱਕ ਜਿਹੜੀ ਕਰੀਮ ਸਾਡੇ ਵੈਦ ਜੀ ਨੇ ਬਣਾਈ ਆ ਇਹ ਕਰੀਮ ਹੈ ਇਹਦਾ ਨਾਂ ਦਿੱਤਾ ਗਿਆ ਵੈਦਵਾਨ ਜੁਆਇੰਟ ਕੇਅਰ ਕਰੀਮ ਇਹਦੇ ਉੱਤੇ ਲੇਬਲਿੰਗ ਆਊਗੀ ਜਦੋਂ ਤੁਹਾਡੇ ਕੋਲ ਆਊਗਾ ਬਿਲਕੁਲ ਫਰੈਸ਼ ਪਿਆ ਜੀ ਹਲੇ ਬਣਿਆ ਹੋਇਆ ਤਾਜ਼ਾ ਅਸੀਂ ਐਂ ਦਿੰਦੇ ਹਾਂ ਪੇਸ਼ੈਂਟ ਨੂੰ ਤਾਂ ਇਹ ਹਲੇ ਮਾਰਕੀਟ 'ਚ ਆ ਗਿਆ ਹੋਇਆ ਪਰ ਮਾਰਕੀਟ 'ਚ ਜਦੋਂ ਜਾਂਦਾ ਪ੍ਰੋਪਰ ਲੇਬਲਿੰਗ ਹੋ ਕੇ ਜਾਂਦਾ ਪ੍ਰੋਪਰ ਸਿਸਟਮ ਨਾਲ ਜਾਂਦਾ ਬਿਲਿੰਗ ਨਾਲ ਜਾਂਦਾ GST ਨਾਲ ਜਾਂਦਾ ਤਾਂ ਇਹਦਾ ਜਿਹੜਾ ਕਰੀਮ ਦੇਖੋ ਤੁਸੀਂ ਇਹਦੀ ਜਿਹੜੀ ਸਮੈਲ ਹੈ ਨਾ ਜਦੋਂ ਤੁਸੀਂ ਇਹਨੂੰ ਖੋਲੋਗੇ ਜਿਵੇਂ ਤੁਹਾਨੂੰ ਆਈ ਹੋਊਗੀ ਇਹਦੀ ਸਮੈਲ ਤੁਹਾਨੂੰ ਬੈਠ ਕੇ ਮਤਲਬ ਆਉਣੀਆਂ ਆਉਣੀਆਂ 2-3 ਫੁੱਟ ਤੇ 4 ਫੁੱਟ ਤੇ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਕਰੀਮ ਖੁੱਲੀ ਹੈ ਕੋਈ ਇਹ ਉਹ ਕਰੀਮ ਹੈ ਜੀ ਜਿਹੜੀ ਪਿਓਰ ਹੈ ਇਹਦੇ ਵਿੱਚ ਮਤਲਬ ਕਿ ਜਦੋਂ ਤੁਸੀਂ ਜੇ ਇਹਨੂੰ ਮਾਤਰਾ ਜ਼ਿਆਦਾ ਲਾ ਲਈ ਜਿਵੇਂ ਹੁਣ ਆਹ ਮੈਂ ਤੁਹਾਨੂੰ ਦੱਸਦਾ ਇੰਨੀ ਕੁ ਮਾਤਰਾ ਲੈਣੀ ਹੈ ਜਿਵੇਂ ਆਪਾਂ ਮੂੰਹ 'ਤੇ ਕਰੀਮ ਲਾਉਂਦੇ ਹਾਂ ਨਾ ਕੋਈ ਵੀ ਫੇਅਰ ਐਂਡ ਲਵਲੀ ਜਿਹੜੀ ਅੱਜ ਤੱਕ ਕਿਸੇ ਨੂੰ ਗੋਰਾ ਨਹੀਂ ਕਰ ਪਾਈ ਜੇ ਗੋਰਾ ਕਰ ਸਕਦੀ ਹੁੰਦੀ ਤਾਂ ਅਫਰੀਕਾ ਸਾਰਾ ਗੋਰਾ ਹੋ ਗਿਆ ਹੁੰਦਾ ਕਾਲਾ ਨਾ ਰਹਿੰਦਾ ਇਹ ਕਰੀਮ ਆਪਾਂ ਇਸ ਤਰ੍ਹਾਂ ਲਾਉਣੀ ਆ ਇਹ ਕਰੀਮ ਦਾ ਨਾਂ ਹੈ ਵੈਦਵਾਨ ਜੁਆਇੰਟ ਕੇਅਰ ਕਰੀਮ ਗੂਗਲ 'ਤੇ ਸਰਚ ਕਰਾਂਗੇ ਆਪਾਂ ਥੋੜ੍ਹੇ ਦਿਨਾਂ ਬਾਅਦ ਕਰਿਓ ਗੂਗਲ 'ਤੇ ਮਿਲੂਗੀ ਤੁਹਾਨੂੰ ਇਹਨੂੰ ਇਸ ਤਰ੍ਹਾਂ ਇੰਨੀ ਕੁ ਲਾਉਣਾ ਇਹ ਲਾ ਕੇ ਕੀ ਆ ਜਿਵੇਂ ਪਹਿਲਾਂ ਗੋਡਾ ਆਪਾਂ ਨੇ ਸੈੱਟ ਕਰਨਾ ਆਪਣੇ ਘਰਾਂ ਦੇ ਵਿੱਚ ਗਰਮ ਪਾਣੀ ਹੁੰਦਾ ਜਾਂ ਸ਼ਾਵਰ ਲੱਗਿਆ ਹੁੰਦਾ ਚਲੋ ਕਈ ਆਪਣੇ ਪਰਿਵਾਰ ਇਹੋ ਜਿਹੇ ਨੇ ਜਿੱਥੇ ਸ਼ਾਵਰ ਨਹੀਂ ਉੱਥੇ ਆਪਾਂ ਗਰਮ ਪਾਣੀ ਕਰਨਾ ਗਰਮ ਪਾਣੀ ਕਿਵੇਂ ਕਰਨਾ 1-2 ਚਮਚੇ ਆਪਣੇ ਹਲਦੀ ਪਾ ਲਿਓ ਉਹਦੇ ਵਿੱਚ 1 ਚਮਚਾ ਫਟਕੜੀ ਦਾ ਪਾਊਡਰ ਮੇਰੇ ਕਹਿਣ 'ਤੇ ਇੰਨਾ ਕੰਮ ਕਰ ਲਿਓ 1 ਚਮਚਾ ਫਟਕੜੀ ਦਾ ਪਾਊਡਰ 2 ਚਮਚੇ ਹਲਦੀ ਪਾ ਕੇ ਪਾਣੀ 'ਚ ਉਬਾਲਣਾ ਮਤਲਬ ਚਾਹ ਜਿੰਨਾ ਕੁ 1 ਲੀਟਰ ਪਾਣੀ ਦੇ ਵਿੱਚ ਪਾ ਲਿਓ ਚਾਹ ਪੱਤੀ ਜਿਵੇਂ ਆਪਾਂ ਉਬਾਲਦੇ ਹਾਂ ਉਨੇ ਕੁ ਉਬਾਲੇ ਦੇਣੇ ਆ 2-3 ਕੁ ਬਹੁਤਾ ਨਹੀਂ ਉਬਾਲਣਾ ਵੀ ਉਹਨੂੰ ਕਮਲਾ ਹੀ ਕਰਦੀ ਹੈ ਉਦੋਂ ਚੰਗੀ ਤਰ੍ਹਾਂ ਲਾਹ ਕੇ ਜਦੋਂ ਉਹਦੇ ਵਿੱਚ ਫਿਰ ਕੋਟਨ ਪਾ ਲਓ ਕੋਟਨ ਨਾਲ ਡਿਪ ਕਰਕੇ ਉਹ ਪਾਣੀ ਗੋਡਿਆਂ ਦੇ ਉੱਤੇ ਤੁਸੀਂ ਸੇਕ ਦੇਣਾ ਜਦੋਂ ਤੁਸੀਂ ਉਹਨੂੰ ਸੇਕ ਦਿਓਗੇ
मेरे कहने के मुताबिक मैं याद रखियो उस टाइम मेरा वीडियो रख लियो आपके को एक बार बस तुम अपना अंतर ध्यान हो क्यों काम करना तुम देखो चूने चिट किमें लगती है तो वह की करना जो तुम टकोर करोगे ना तो गोडे के अंदर थोड़ा ए फील होगा जिमें पता नहीं कोई कि आराम दे रहा है दवाई लगा के ना पहले कला हल्दी तो कली फटकड़ी घरेलू घरेल कि आराम आ रहा और थोड़ा लगेगा वाकई गोयल साहब दिलों निकलू थोड़े गल भी गोयल साहब थोड़े बच्चे से हो मेरे बच्चे तुम ही हो सारे मैं थोड़ा तो चीज़ा जीडिया मैं दसदा इनू करो और तुम ये अजमाइया हुई ने मैं हजारा लोगों दसिया इन्हें सब के कमेंट आए हुए ने मेरे को करोगे उस तो बाद चंगी तरह साफ करके कम रात को करो पैन लगे जो हल्दी वाला दुध पीण दसिया उस टाइम करके उदो बाद जे तो थोड़े को गुंजाइश हैगी एक क्रीम मंगा लियो दुनिया की सब तो महंगी क्रीम है मैं तुम्हें पहला दस दिना 1000 रुपए की क्रीम है महीना चलती है ये हूँ मैनू नहीं पता थोड़े लिए महंगी है कि सस्ती है पर मैनू लगता ही बहुत महंगी है हर बंदा अफोर्ड नहीं कर पाँगा पर औखे सौखे कर लियो नहीं तो कल फिर लखा रुपए के ऑपरेशन करने पैदे ये क्रीम जो असं लावे उपर इन फिर ए जिमें बच्चे के सिर पर हथ फेर देना ए गोडे हथ फेर ए ला के तुम फिर 5-7 मिनट बाद तुम्हें पता लगेगा भी जिथे जिथे रोज़ चीसा पैदा थी ना उत्थे ए लगता जिमें कोई हथ फेर रहा हों अंदर ही क्योंकि इन्हें अंदर चले जाना और इन्हें थोड़ा रिलैक्स कर देना तुहाडे गोडे दे विच दर्द खत्म और तुसी जदों सौना तो गर्म पट्टी बन के सोयो नहीं तो ये मैं एक नीक ऐप बिल्कुल फ्री भेजता हूं वह भी थोड़ा मैं भेजूंगा वो एक अपनी जगह रात को नीक ऐप ला के सौना थोड़ा जहा घातक होंगे दिन च ला के रखो क्योंकि दिन च आप तुरते फिरते हैं ब्लड सर्कुलेशन चलता जेडे रात को नीक ऐप ला के सौंदे ने थोड़ा जहा गलत आ पैर पूर च वजन आ जाता तो रात को सिर्फ कपड़ा बनो हल्का जहा करके जे एसी लाने तो गर्म कपड़ा बन लो जे एसी नहीं लाते तो नॉर्मल जो पग वाला कपड़ा होंगे इदा का सूती कपड़ा आप लपेटना तो लपेट के सौ जाओ सवेरे तुम देखोगे फुल वर्गे हल्के गोडे हो जाएंगे और इन्ना वधिया मैनू नहीं लगता भी मेरी गल सुन के मैं लगता तो गोडे हल्के हो जाने पर जे तुम यूज करोगे वाकई कमाल होगा और ये जोड़ा है काला गूंद कैप्सूल तो पंचम गूंद कैप्सूल फिर सोने के सुहागे का काम कर डॉक्टर साहब एक एक ही चीज़ रखी हुई है ये शिलाजीत है ये ना प्योर शिलाजीत है ये हले बिना लेबल तो पई है इन्हू ना असं की करते हैं जिमें पत्थर च आती है जिम्मे पहाड़ा तो पत्थर आते हैं पत्थर वो लेंगे असं जे मतलब लंगूर के चट्टे हुए होंगे लंगूर चट चट के शिलाजीत पैदा करता जिहड़े दर्शकों को नहीं पता तो मेरी गल नूं गौर करियो जिन्हां नूं पता उन्हां नूं पता भी लंगूर चट्टदे आ शिलाजीत नूं वो असली शिलाजीत हुंदी आ तां वो पत्थर आउंदे साडे कोल साढ़े वैद जी ने डॉक्टर अनिल कुमार जी ने एम डी ने आयुर्वेदा के द्रिभगुण डिपार्टमेंट के प्रोफेसर रहे ने रिटायर हो गए उ बनाते हैं मैनू भी इनू बनाने की इन्नी विधि नहीं पता मैं थोड़ा सच्चाई दसा विधि पता किमें बनूगी पर बनाई नहीं कदम हिम्मत नहीं पैंती इनू हर कोई कढ़ नहीं सकता पूरे हिंदुस्तान 5-7 वैद ने जोड़े इनू बनाते हैं एको अपने वैद जी ने डॉक्टर अनिल कुमार जी असं हमेशा उन्होंने एपरीशिएट करते हैं सुनने की भसम सब तो टॉप की वह बना के देंगे तो ये शिलाजीत सब तो टॉप की वह बना के देंगे और एक मेडिसिन शुगर की बहुत गजब की बनाते हैं वह भी मतलब तत् मार के बनाई जाती है कई चीज़ों तो वह बनाते हैं तो उन्होंने शिलाजीत बनाई है इहदा तुसी देखो मैं तुहानू दसदा ये प्योर है असली शिलाजीत जिवें लोग कहिंदे ना सानू मिलदी नहीं पहाड़ां च पहाड़ी है बेचदे ती सब नकली है सर इहनू तुसी स्मैल करो नेड़े करो चढ़दी नहीं बड़ी तेज है जी है ना असली ये प्योर है इहदे मतलब तुहानू दिमाग नू दस देना स्मैल करदे इह प्योर है इहनू असी की करदे आ जिवें ये ना इदा का एक बनया हुआ जाल जहा टेबल के उत्ते उत्ते डॉक्टर साहब साढ़े की करते एक कॉटन बिछाते पहला तो कपड़ा पगड़ी वर्गा पतला फिर उद्ते कॉटन कॉटन बिछा के फिर उद्ते पत्थर रख देंगे तोड़ तोड़ बरीक कर करके जे तुम नेड़े दिखाओगे तो मैं थोड़ा दिखा आह कंडीशन होंगी है नहीं निकलनी नहीं बिच जम जाती है यदि ना यह कंडीशन होंगी है बिच जिम्मे जमी नेड़े करके जे तुम देखो ये ये दाने होंगे इदा के इनू फिर ये मिट्टी है भरी हुई पत्थर की सारी इनू की करते हैं इनू उ बिछा देंगे बिछा के फिर सूरज की जी गर्मी होंगी उसके शीशा लाया हुआ जिम्मे अं बचपन च नहीं कर देंगे जी इदा कर करके शीशे कागज जला देंगे होंगे जी चीज़ है वो फिर जो शीशा है ना जी वो फिर प्रोपर लेंस वाला शीशा वो प्रोपर जो किरण नू 1000 गुना ज़्यादा तेज करके सूरज की गर्मी तो वह पत्थर के उत्ते गिरती है फिर वह सेक दे नाल थले गिरते हैं बूंदा वो फिर असली शिलाजीत वो निकलती है जोड़ा गंद मंद हों उपर ही रह जाता तो ये इदा निकलती है जी तो ये प्योर शिलाजीत आ
जिदे भी भैन भरा ने जिन्होंने गोडियां का दर्द है मोढ़ियां का दर्द है नशिया करके शरीर खराब होया पिया जां जिन्हां दा टेस्टोस्टेरोन लैवल घट जांदा चाहे मेरियां भैणां ने चाहे भरा ने जिहड़ियां भैणां साडियां हर वक्त ऐ करदियां ने हर वक्त गोडे दुखदे आ मेरे कोल आके बैठियां रहणगियां बहुत देर बैठदियां ने मैं गल्लां मारदा उहनां नाल तां उहनां सारिआं लई ਇਹ ਬਹੁਤ ਫਾਇਦੇਮੰਦ ਆ ਜਿਨ੍ਹਾਂ ਨੂੰ ਕਹਿੰਦੇ ਨੇ ਵਿਆਹ ਤੋਂ ਬਾਅਦ ਬੱਚਾ ਹੀ ਨਹੀਂ ਹੁੰਦਾ ਉਹ ਦੋਵੇਂ ਮੀਆਂ ਬੀਵੀ ਅਗਰ ਖਾਣ ਤਾਂ ਕਿਤੇ ਨਾ ਕਿਤੇ ਜਾ ਕੇ ਪਰਮਾਤਮਾ ਤੋਂ ਫਲ ਮਿਲਦਾ ਇਹਨੂੰ ਮਤਲਬ ਇੰਨਾ ਕੀ ਖਾਣਾ ਇਹ ਦੇਖੋ ਇਹ ਸੀਨ ਜਿਹੜਾ ਧਿਆਨ ਨਾਲ ਦੇਖਣਾ ਜੀ ਇਹ ਦੇਖੋ ਇਹ ਜਿਹੜੀ ਹੈ ਬਸ ਇੰਨੀ ਕੁ ਚਮਚਾ ਲਵੇੜਨਾ ਹੀ ਹੈ ਪਿੱਛੋਂ ਡੰਡੀ ਤੋਂ ਮਟਰ ਦੇ ਮਸਾ ਮੱਕੀ ਦੇ ਦਾਣੇ ਤੋਂ ਵੀ ਘੱਟ ਇਹਨੂੰ ਦੁੱਧ 'ਚ ਘੋਲ ਲਓ ਇੱਦਾਂ ਪਾਣੀ 'ਚ ਘੋਲ ਲਓ ਅਤੇ ਇਹਨੂੰ ਤੁਸੀਂ ਜਦੋਂ ਪੀਓਗੇ ਇਹਨੇ ਤੁਹਾਡੀਆਂ ਹੱਡੀਆਂ ਵੀ ਮਜ਼ਬੂਤ ਕਰਨੀਆਂ ਤੁਹਾਡਾ ਵੀਰਜ ਵੀ ਗਾੜਾ ਕਰਨਾ ਤੁਹਾਡੀ ਮਰਦਾਨਾ ਸ਼ਕਤੀ ਭੈਣਾਂ ਦੀ ਜਨਾਨਾ ਸ਼ਕਤੀ ਹਰ ਚੀਜ਼ ਦੇ ਵਿੱਚ ਇਹਨੇ ਰਿਜ਼ਲਟ ਦੇਣਾ ਔਰ ਸਰੀਰ ਪੂਰਾ ਐਂ ਹੋ ਜਾਂਦਾ ਜਿਵੇਂ ਥੋੜ੍ਹੇ ਦਿਨਾਂ 'ਚ ਲੋਹੇ ਵਰਗਾ ਜਿਵੇਂ ਇਹਦੇ ਨਾਲ ਹੋਰ ਬੜੀਆਂ ਚੀਜ਼ਾਂ ਮੈਂ ਦਿੰਦਾ ਹੁੰਦਾ ਜਿਵੇਂ ਇਲੈਵਨ ਬਿਨ ਕੈਪਸੂਲ ਹੈ ਉਹ ਵੀ ਇਹਦੇ ਨਾਲ ਮੈਂ ਦਿੰਦਾ ਤਾਂ ਕਿ ਜਿਹੜਾ ਬੰਦਾ ਬਿਮਾਰ ਹੈ ਉਹਦੇ ਲਈ ਤਾਂ ਫਾਇਦੇਮੰਦ ਹੈ ਹੀ ਹੈ ਔਰ ਜਿਹੜਾ ਬਿਮਾਰ ਨਹੀਂ ਹੈਗਾ ਉਹਨੂੰ ਰੋਗ ਨਹੀਂ ਲੱਗਣ ਦੇਗਾ ਬਹੁਤ ਹੀ ਗੁੱਡ ਜਿਵੇਂ ਤੁਸੀਂ ਇਹਦੇ ਨੇੜਿਓਂ ਕਰਕੇ ਦੇਖੋ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਇਹਦੇ ਵਿੱਚ ਆ ਸਾਰੇ ਫਰੂਟ ਨੇ ਇਹ ਜਿੰਨੇ ਵੀ ਫਰੂਟ ਨੇ ਇਹਨਾਂ ਦਾ ਐਕਸਟ੍ਰੈਕਟ ਹੈ ਔਰ ਇੱਕ ਇੱਕ ਪੌਦੇ ਤੋਂ ਇਹਦੇ ਤੋਂ ਲਈ ਗਈ ਚੀਜ਼ ਆ ਤਾਂ ਇਹਦੇ ਵਿੱਚ ਪਾਈਆਂ ਗਈਆਂ ਸਪੈਰੋਲੀਨਾ ਹੋ ਗਿਆ ਇਹ ਦੇਖੋ ਸਾਰੀਆਂ ਜਿੰਨੀਆਂ ਵੀ ਇਹ ਡਿਪਾਰਟਮੈਂਟ ਨੇ ਸਭ ਤੋਂ ਸਰਟੀਫਾਈਡ ਆ ਔਰ ਇਹ 'ਤੇ MRP 1800 ਰੁਪਇਆ ਲਿਖਿਆ ਹੋਇਆ ਇੱਕ ਮਹੀਨਾ ਚੱਲ ਜਾਂਦਾ ਹੈ ਅਤੇ ਉਸ ਤੋਂ ਬਾਅਦ ਇਹਦੀ ਇੱਕ ਇੱਕ ਚੀਜ਼ ਇਹ ਦੇਖੋ ਕਿੰਨੀਆਂ ਕੰਪਨੀਆਂ ਜਿਹੜੀਆਂ ਹੈਗੀਆਂ ਨੇ ਡਿਪਾਰਟਮੈਂਟ ਗੌਰਮੈਂਟ ਦੇ ਸਭ ਨੇ ਇਹਨੂੰ GMP ਸਰਟੀਫਾਈਡ ਅੱਡ ਕੀਤਾ ਹੋਇਆ ISO ਅੱਡ ਕੀਤਾ ਹੋਇਆ ਅਲੱਗ ਅਲੱਗ ਸਾਰਿਆਂ ਨੇ ਸਰਟੀਫਾਈ ਕੀਤਾ ਇਹਨੂੰ ਇਹ ਜਿਹੜੀਆਂ ਚੀਜ਼ਾਂ ਨੇ ਇਹ ਕੁਦਰਤੀ ਚੀਜ਼ਾਂ ਨੇ ਔਰ ਇਹਨਾਂ ਨੂੰ ਬਣਾਉਣ ਵਾਸਤੇ ਜਿਹੜੇ ਵੈਦ ਨੇ ਨਾ ਜੀ ਜਿਵੇਂ ਸਾਡੇ ਸ਼ੇਰ ਸਫਾਰੀ ਖਤਮ ਹੋ ਗਏ ਉਸ ਤਰ੍ਹਾਂ ਵੈਦ ਖਤਮ ਹੋ ਰਹੇ ਨੇ ਔਰ ਅਸੀਂ ਯੂਥ ਨੂੰ ਯੰਗ ਬੱਚਿਆਂ ਨੂੰ ਕਹਿੰਦੇ ਹਾਂ ਜਿਨ੍ਹਾਂ ਨੇ BAMS ਕੀਤੀ ਆ ਪੂਰੀ ਸ਼ਿੱਦਤ ਦੇ ਨਾਲ ਲੱਗ ਜਾਓ ਆਯੁਰਵੇਦ ਨੂੰ ਲੱਗ ਜਾਓ ਚੰਗੀ ਤਰ੍ਹਾਂ ਕਿਉਂਕਿ ਦੁਨੀਆ ਨੇ ਅਪਣਾ ਲਿਆ ਹੋਇਆ ਕਰੋਨਾ ਕਾਲ ਨੇ ਤੁਹਾਨੂੰ ਇੰਨਾ ਫਾਇਦਾ ਦਿੱਤਾ ਕਿ ਕਰੋਨਾ ਦੇ ਟਾਈਮ ਦੇ ਵਿੱਚ ਆਯੁਰਵੇਦ ਨੇ ਜਿਹੜੀਆਂ ਬੜਕਾਂ ਮਾਰੀਆਂ ਨੇ ਉਹ ਮੈਨੂੰ ਨਹੀਂ ਲੱਗਿਆ ਵੀ ਕਿਸੇ ਤੋਂ ਹੋਰ ਮਾਰੀਆਂ ਗਈਆਂ ਹੋਣਗੀਆਂ ਕਿਉਂਕਿ ਆਯੁਰਵੇਦ ਦਾ ਜਿਹੜਾ ਕਾੜਾ ਸੀਗਾ ਆਯੂਸ਼ ਦਾ ਕਾੜਾ ਕਿਹੜਾ ਘਰ ਹੈ ਜਿਹਨੇ ਨਹੀਂ ਪੀਤਾ ਕਿਹੜਾ ਇਨਸਾਨ ਹੈ ਜਿਹਨੇ ਨਹੀਂ ਪੀਤਾ ਔਰ ਉਹਨੇ ਉਹਦਾ ਲੋਹਾ ਮੰਨਿਆ ਕਿ ਵਾਕਈ ਇਹ ਚੀਜ਼ ਨੇ ਕੰਮ ਕੀਤਾ ਤਾਂ ਇਸੇ ਤਰ੍ਹਾਂ ਜਿਹੜੀ ਸ਼ਿਲਾਜੀਤ ਹੈ ਹੋਰ ਚੀਜ਼ਾਂ ਨੇ ਆਯੁਰਵੇਦਿਸ਼ਟ ਸਾਰੇ ਮੇਰੇ ਬੱਚੇ ਜਿਹੜੇ ਆ BAMS ਕਰ ਰਹੇ ਨੇ ਜਾਂ ਕਰ ਚੁੱਕੇ ਨੇ ਉਹਨਾਂ ਨੂੰ ਮੈਂ ਇਹੀ ਰਾਏ ਦਊਂਗਾ ਵੀ ਜਿਹੜੇ ਹੁਣ ਸਾਡੀ ਉਮਰ ਦੇ ਵੈਦ ਨੇ ਉਹ ਤਾਂ ਲੰਘ ਚੁੱਕੇ ਉਹਨਾਂ ਕੋਲ ਤਾਂ ਹੁਣ ਇਹੀ ਗੱਲਾਂ ਰਹਿ ਗਈਆਂ ਉਹ ਸਾਡੇ ਵਰਗਾ ਕੌਣ ਕਰ ਲੂਗਾ ਬਸ ਇਹ ਕਹਿਣ ਜੋਗੇ ਰਹਿ ਗਏ ਪਰ ਪੁੱਤ ਕਰਕੇ ਦਿਖਾਉਣਾ ਆਪਾਂ ਨੇ ਆਪਾਂ ਨੇ ਸਾਂਭਣੀ ਹੈ ਤੁਸੀਂ ਲੋਕਾਂ ਨੇ ਸਾਂਭਣੀ ਹੈ ਇਸ ਕਰਕੇ ਥੋੜ੍ਹੀਆਂ ਚੀਜ਼ਾਂ ਨੇ ਸ਼ਿਲਾਜੀਤ ਹੈ ਇਹਨੂੰ ਤੁਸੀਂ ਬਚਾ ਲਓ ਇਹਨੂੰ ਬਣਾ ਲਓ ਜੇ ਤੁਹਾਡੀ ਸ਼ਿਲਾਜੀਤ ਹੀ ਤੁਸੀਂ ਦੇਗੇ ਨਾ ਦੁਨੀਆ ਨੂੰ ਤਾਂ ਵੀ ਆਯੁਰਵੇਦ ਜਿੰਦਾ ਰਹੂੰਗਾ ਚਲੋ ਸੋ ਸਾਡੀ ਇੰਟਰਵਿਊ ਬਿਨਾਂ ਤੁਹਾਡੇ ਘਰੇਲੂ ਨੁਸਖਿਆਂ ਤੋਂ ਕਦੇ ਵੀ ਖਤਮ ਨਹੀਂ ਹੁੰਦੀ ਮੈਂ ਚਾਹੁੰਦਾ ਕਿ ਦੋ ਤਿੰਨ ਜਾਂਦੇ ਜਾਂਦੇ ਅੱਛਾ ਅੱਜ ਗੋਡਿਆਂ ਨੂੰ ਲੈ ਕੇ ਵੈਸੇ ਤਾਂ ਤੁਸੀਂ ਕਈ ਦੱਸਦੇ ਪਰ ਹੋਰ ਜੇ ਕੋਈ ਦੱਸ ਦਿਓ ਲੋਕਾਂ ਦਾ ਭਲਾ ਹੋ ਜੇ ਸਭ ਤੋਂ ਬੈਸਟ ਪਾਊਡਰ ਅੱਜ ਦੀ ਡੇਟ 'ਚ ਜਿਹੜਾ ਮਤਲਬ ਬਾਡੀ ਦੇ ਅੰਦਰ ਵਧੇ ਹੋਏ ਪੋਇਜ਼ਨ ਨੂੰ ਖਤਮ ਕਰਦਾ ਵਿਟਾਮਿਨ ABCD ਜ਼ਿੰਕ ਆਕਸਾਈਡ ਹਰ ਚੀਜ਼ ਜਿਹੜੀ ਬਾਡੀ ਨੂੰ ਚਾਹੀਦੀ ਆ ਆਇਰਨ ਹੈ ਕੋਈ ਵੀ ਡੈਫੀਸ਼ੈਂਸੀ ਆ ਉਹਦੇ ਵਾਸਤੇ ਬਹੁਤ ਗੁੱਡ ਹੈ ਮੋਰਿੰਗਾ ਜਿਵੇਂ ਬਾਡੀ 'ਚ ਕੈਲਸ਼ੀਅਮ ਘੱਟ ਆ ਹੋਰ ਬਹੁਤ ਸਾਰੇ ਮਿਨਰਲਸ ਘੱਟ ਹੈ ਤਾਂ ਉਹ ਬਾਡੀ ਦੇ ਮਿਨਰਲ ਕਿਹੜੇ ਕਿਹੜੇ ਪਾਊਡਰ ਕਹੇ ਤੁਸੀਂ ਇੱਕ ਤਾਂ ਮੋਰਿੰਗਾ ਦਾ ਪਾਊਡਰ ਇੱਕ ਸਪੈਰੋਲੀਨਾ ਦਾ ਪਾਊਡਰ ਸਪੈਰੋਲੀਨਾ ਹਾਂ ਇਹ ਸਾਰੇ ਆਮ ਪੰਸਾਰੀ ਦੀ ਦੁਕਾਨ ਤੋਂ ਮਿਲ ਜਾਂਦੇ ਨੇ ਔਰ ਇੱਕ ਕਾਲੀ ਹਲਦੀ ਦਾ ਪਾਊਡਰ ਔਰ ਉਸ ਤੋਂ ਬਾਅਦ ਕਿੱਕਰ ਫਲੀ ਦਾ ਪਾਊਡਰ ਕਿੱਕਰ ਫਲੀ ਦਾ ਪਾਊਡਰ ਤਾਂ ਕਮਾਲ ਦੀ ਚੀਜ਼ ਆ ਜੇ ਕਿਤੇ ਇਕੱਲਾ ਹੀ ਮਿਲ ਜੇ ਕਿੱਕਰ ਦਾ ਚੂਰਕ ਕਿੱਕਰ ਦੀ ਫਲੀ ਮਤਲਬ ਤੁੱਕਿਆਂ ਦਾ ਚੂਰਕ ਕਮਾਲ ਦੀ ਚੀਜ਼ ਹੈ ਉਹਦਾ ਤੁਸੀਂ ਜੇ ਇੱਕ ਚਮਚਾ ਰੋਜ਼ ਖਾਂਦੇ ਹੋ ਪਾਣੀ 'ਚ ਭਿਉਂ ਕੇ ਘੋਲ ਕੇ ਰੱਖ ਦਿਓ ਘੰਟਾ ਡੇਢ ਘੰਟਾ ਉਹਦਾ ਘੋਲ ਕੇ ਪੀਣ ਜੋਗਾ ਹੋ ਜਾਂਦਾ ਕਿੰਨਾ ਟੇਸਟ ਉਹਦਾ ਵਧੀਆ ਮਜ਼ਾ ਆ ਜਾਂਦਾ ਜਿਹੜੇ ਭੈਣ ਭਰਾ ਸਾਡੇ ਦਾਰੂ ਪੀਂਦੇ ਆ ਨਸ਼ੇ ਕਰਦੇ ਆ ਅਗਰ ਸਵੇਰੇ ਸਵੇਰੇ ਇੱਕ ਗਲਾਸ ਕਿੱਕਰ ਦੇ ਤੁੱਕਿਆਂ ਦਾ ਚੂਰਨ ਜਿਹੜਾ ਬਣਿਆ ਹੋਵੇ ਉਹ ਖਾ ਲੈਣ ਕਿਤੇ ਸਰੀਰ ਲੋਹੇ ਵਰਗਾ ਹੋ ਜਾਂਦਾ ਅਤੇ ਉਹਦੇ ਨਾਲ ਹੀ ਮੰਜਣ ਕਰ ਲੈਣ ਦੰਦਾਂ ਨੂੰ ਕਮਾਲ ਦੀ ਦਾਤਣ ਨਾਲੋਂ ਜ਼ਿਆਦਾ ਹੀ ਨਜ਼ਾਰਾ ਹਾਂਜੀ ਮੂੰਹ ਵੀ ਸਾਫ਼ ਅਤੇ ਇਹ ਜਿਹੜੀਆਂ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ ਧਿਆਨ ਨਾਲ ਕਰੋ ਇੱਕ 11-1 ਕੈਪਸੂਲ ਹੈ ਇਹਦੇ ਵਿੱਚ ਸਪੈਰੋਲੀਨਾ ਵੀ ਹੈ ਇਹਦੇ ਵਿੱਚ ਮੋਰਿੰਗਾ ਵੀ ਹੈ 11 ਤਰ੍ਹਾਂ ਦੇ ਖਣਿਜ ਪਦਾਰਥ ਪਾਏ ਗਏ ਆ ਅਸ਼ਵਗੰਧ ਸਤਾਵਰ ਅਤੇ ਇਹ ਜਿਹੜੀ ਚੀਜ਼ ਆ 11-1 ਦੇ ਨਾਮ 'ਤੇ ਵੈਦਵਾਨ ਕੰਪਨੀ ਵੱਲੋਂ ਦਿੱਤੀ ਗਈ ਆ ਬਹੁਤ ਗਜ਼ਬ ਦੀ ਹੈ ਜਿਹੜੀਆਂ ਚੀਜ਼ਾਂ ਜੇ ਘਰੇ ਨਾ ਮਿਲਣ ਤਾਂ ਤੁਸੀਂ ਔਡਰ ਕਰਕੇ ਮੰਗਾ ਸਕਦੇ ਹੋ ਅਸੀਂ ਵੀ ਇਸੇ ਲਈ ਬੈਠੇ ਹਾਂ ਰੋਜ਼ੀ ਰੋਟੀ ਤੁਹਾਡੇ ਸਿਰ ਤੋਂ ਚੱਲਣੀ ਆ ਪਰ ਇੱਕ ਚੀਜ਼ ਜ਼ਰੂਰ ਹੈ ਜੇ ਤੁਹਾਨੂੰ ਕੋਈ ਨੇੜੇ ਤੇੜੇ ਵੈਦ ਵਧੀਆ ਮਿਲਦਾ ਓਰਿਜਨਲ ਚੀਜ਼ਾਂ ਦਿੰਦਾ ਤਾਂ ਬਿਲਕੁਲ ਸਾਡੇ ਕੋਲ ਆਉਣ ਦੀ ਵੀ ਲੋੜ ਨਹੀਂ ਤੁਸੀਂ ਉੱਥੋਂ ਫਾਇਦਾ ਚੱਕੋ ਕਦੇ ਚੰਡੀਗੜ੍ਹ ਗੇੜਾ ਲੱਗਦਾ ਮੈਨੂੰ ਜ਼ਰੂਰ ਮਿਲੋ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੀ ਸੇਵਾ 'ਚ ਆਪਾਂ ਦੇਵਾਂਗੇ ਔਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਲੈ ਕੇ ਆਪਣੀ ਸਿਹਤ ਨੂੰ ਤੰਦਰੁਸਤ ਰੱਖ ਸਕਦੇ ਹੋ।
सो बहुत बहुत धन्यवाद। मैं लगता है कि लोगों को जरूर ये जी इंटरव्यू है फायदेमंद होगी। अपने कीमती सुझाव डॉक्टर साहब भी साडे कमेंट हर बार पढ़ते हैं, तो तुम अपने जोड़े भी कोई भी सुझाव ने या फिर कोई भी सवाल ने वो जरूर पूछा करो। नंबर नीचे डॉक्टर साहब का चल रहा है, तुम कोई भी इनकुआरी है या कोई भी थोड़ी गलबात है वो तुम कर सकते हो। सो बहुत बहुत धन्यवाद। थोड़ा भी बहुत बहुत धन्यवाद जी, और सारे दर्शकों को बहुत ही प्यार भरी सत श्री अकाल।